आइए हुण असीं अपने मैसेज वल जा रहे हां। जिहड़ा मैसेज मैं तुहानूं प्रीच कर रहा ख्याल नाल सुणो। पिछले दिन च एक लाइन पढ़ी सी आपां पहाड़े दे जाजक जाजकां बारे कि असीं किहदे को प्रचार सुनना, किहदे को कलाम सुनना सानूं चाहीदा है। उस लाइन नूं पढ़िए जिहड़े जिन्हां ने पढ़ी कि ये पहाड़े ते लगे हुए ने, यानी पहाड़े का मतलब पंजाबी शुद्ध पंजाबी आ कि जिवें पशु नूं असीं चारा पाईदा तो सामने बह के चारा पशु नूं जो दुध नहीं दिंदा, जे तुसीं उहदे अगे एक बूरा जिहा टाइप एक चोकर जिहा हुंदा पता नहीं उह छलियां दा हुंदा कदा हुंदा उहदे अगे पाउंदे रहो ते पशु टिक्या रहिंदा, जिद्दन उह तुसीं चारा दोगे छड्ड दोगे उह लत्त मार के तुहाडी बाल्टी नूं दुध नूं सारा गिरा देगा। उहदे ध्यान नूं प्रेरण वास्ते उस त्रुड़ी दे उपर जिहड़े पिंडां दे लोक हुण समझदे हन उहनूं हल्का हल्का जिहा छान बूरा जिहा जां एक चारा हुंदा छलियां दा उत्ते बरूड़ते बरूड़ते और लगा रहा धार कट ली दी है वो ना। यही एक पास्टर के बारे इधर लिखा है, इधर लिखा पढ़िए मिकाह तीन अध्याय उहदे 11 आयत। मिकाह तीन अध्याय उहदे 11 आयत। उसके मुखिए वड्डी लैके न्याओ करते हैं। मिकाह की पुस्तक तीन चैप्टर उहदे 11 आयत और उसके मुखिए वड्डी लैके न्याओ करते हैं। उहदे मुखिए वड्डी लैके न्याय करदे हन, उसदे जाजक पहाड़े उत्ते सिखाउंदे हन। जिवें वकील होण, पुलिस वाले होण, बहुत इदां दीआं खबरां नड़ते भी आंदे रहिंदे, मखी भी देखिया इह भी केस नूं रफा दफा करन लई पैसे देओ थाणे च, ओह सिस्टम नूं चेंज कर देणगे उस वेले, जां केस नूं खराब करन वास्ते किसी की वाकफी हो माड़ी मोटी वह पिछों फोन करा देंगे। इतने का ASI जो भी उत्थे का सुपरिन जेल जो भी है वह शांत हो जाएगा, डरदा मरेगा अपनी नौकरी दे। पर मैनू एक गल अच्छी लगी, एक मुलाजम चौंक ते खड़ा मैं वेख्या MH हॉस्पिटल को, बहुत पुरानी गल, एक छलारू जिहा जवान माड़ी मोटी वाकफी होएगी उहदी, उसने दो स्टार लगे है। सब इंस्पैक्टर ने कहा ये तेरे आप पेपर है नहीं, चलान कटना है। वो बड़ा तत्ता होया, फोन ला बैठा पता नहीं किनू, सब इंस्पैक्टर कहता गल करो, वह कहता तू जिदना मर्जी तू फोन कर मैं तेरा चलान कटना, ये ईमानदार पुलिस वाला है, इनू परवाह नहीं किसी मंत्री की, इनू परवाह नहीं अपने उपर हैड की, यह कहता मैं तेरा चलान कटना फोन जिन्हों मर्जी कट। उन्हें चलान कटिया। एहो जे अगर मुलाजम रहणगे फोन नहीं सुनगे तो देश के अंदर रूपांतर आ सकता है, फिर साडा देश अच्छा दर अच्छा बन सकता है, ईमानदारी आ सकती है। बहुत अच्छा सी, मैनूं अच्छा लगा वा, ये वधिया वधिया सॉन्ग पैटर आ। वह कहिंदा मैं नहीं सुनना, चलान कटिया। वह कहिंदा अगे पुलिस वाले को फोन दिते, उन्हें पता नहीं कौन सी बोल रहा, कहिंदा इहदा नंबर लिख लिया, नाम लिख, इहदा नाम की, उन्हें लिखता। वह कहिंदा तू जो मर्जी कर मैं ऑन ड्यूटी ते हाँ, मैं गौरमेंट दे वफादार रहना ते तुहानू और मैनू भी अपने परमेश्वर दे की रहना है, बोलो की रहना, फिर ही है, फिर कुछ पैदा होएगा ना तो नहीं होएगा। इधर लिखा और की लिखा, उस दे नबी रोकड़ लई फाल पाउंदे हन और तां वी उह इह आके यहोवा उत्ते सहारा लैंदे हन, भला यहोवा साडे विच नहीं है। उत्थे लिखा फिर बहुत अच्छी गल लिखी है, उहदे पासमन किदा करदे हन पहाड़े ते, उस दे मुखिए वड्डी लैके न्याओ करदे हन, उस दे जाजक पहाड़े उत्ते सिखाउंदे हन। उहदे पादरी साहब पहाड़े ते सिखाउंदे ने, इह गल मैं तुहानूं पिछले संडे बोली सी पहाड़े ते, इह भी गल बोली सी कि साडे चर्च दे अंदर एक वारी थोड़ा जिहा लड़ाई झगड़ा हो गया। एक फैमिली कहिंदी भाजी नूं, कहिंदे असीं उहनां दे चर्च नहीं जाणा, भाई चंद्रपाल असीं चर्च नहीं जाणा, कहिंदे अपने बेटे नूं उहने कहा, कहिंदा मैं तू पास्टर को ला चर्च च मैं पैसे दूंगा, ये पहाड़े ते ला के सिखना चाहुंदा सी। ते भाजी ने एक गल कही चंद्रपाल जी ने, कहिंदे असीं उत्थे नहीं आना,
ਉਹ ਕਹਿੰਦੇ ਆਓ ਚਾਹੇ ਨਾ ਆਓ, ਜਿਲੇ ਤੁਹਾਨੂੰ ਖੁਦਾ ਕਹੇਗਾ ਆ ਜਾਇਓ। ਔਰ ਇੱਕੋ ਰਾਤ ਬੀਤੀ, ਇੱਕ ਰਾਤ, ਕਦੀ ਘਮੰਡ ਚ ਨਾ ਰਵੇ ਕੋਈ ਆਦਮੀ ਖੁਦਾ ਨੂੰ ਝੁਕਾਉਣ ਆਉਂਦਾ ਹੈ। ਇੱਕੋ ਰਾਤ ਬੀਤੀ, ਨਾਲੇ ਫੋਨ ਆ ਗਿਆ, ਮੇਰੇ ਘਰ ਆ ਗਿਆ। ਮੈਂ ਕਿਹਾ ਵੀ ਮੈਂ ਤਾਂ ਨਹੀਂ ਤੁਹਾਡੇ ਘਰ ਜਾਣਾ, ਮੈਂ ਨਹੀਂ ਜਾਣਾ, ਤੁਸੀਂ ਤਾਂ ਪਾਦਰੀ ਲਿਆ ਸਕਦੇ ਪੈਸੇ ਦੇ ਕੇ, ਪੈਸੇ ਵਾਲੇ ਕੋਲ ਦੁਆ ਕਰਾ ਕੇ ਦੇਖੋ। ਫਿਰ ਵਿਸ਼ਵਾਸ ਵਾਲੇ ਦੀ ਪ੍ਰੇਅਰ ਅਤੇ ਜਿਹੜਾ ਪਹਾੜੇ 'ਤੇ ਲੱਗਾ ਹੋਇਆ ਉਹਦੀ ਪ੍ਰੇਅਰ 'ਚ ਜ਼ਮੀਨ ਸਮਾਨ ਦਾ ਫਰਕ ਹੋਏਗਾ। ਪਹਾੜੇ ਵਾਲੇ ਕੋਲ ਲਾਓ ਜਿਹੜਾ ਪਹਾੜੇ 'ਤੇ ਲੱਗਾ ਹੋਇਆ, ਨਹੀਂ ਗੱਲ ਬਣਦੀ, ਨਹੀਂ ਨਾ ਬਣਨੀ ਆ। ਆਏ, ਮੈਂ ਇਹਨਾਂ ਨੂੰ ਬੁਲਾਇਆ, ਭਾਅ ਜੀ ਤਰਸੇਮ ਨੂੰ ਵੀ ਬੁਲਾਇਆ, ਡਾਕਟਰ ਸਾਹਿਬ ਨੂੰ ਬੁਲਾਇਆ। ਮੈਂ ਕਿਹਾ ਵੀ ਮੈਂ ਨਹੀਂ ਜਾਣਾ, ਤੁਸੀਂ ਦੱਸੋ ਕਿੱਦਾਂ ਕਰਨੀ ਆ। ਇਹ ਕਹਿੰਦੇ ਦੇਖ ਲੈਂਦੇ, ਗੱਲਬਾਤ ਕੀਤੀ, ਇਹ ਕਹਿੰਦੇ ਚਲੋ ਚਲੋ ਜਾਓ ਭਾਅ ਜੀ, ਉਹਨਾਂ ਕੋਲ ਤਾਂ ਗਲਤੀ ਹੋਈ ਗਈ ਆ। ਫਿਰ ਮੈਂ ਗਿਆ ਅਤੇ ਫਿਰ ਜਾ ਕੇ ਘਰ ਸ਼ਾਂਤ ਹੋਇਆ। ਇੱਕੋ ਰਾਤ 'ਚ ਹਨੇਰੀਆਂ ਗਈਆਂ। ਕਈ ਵਾਰੀ ਇਨਸਾਨ ਨੂੰ ਪਹਿਚਾਣ ਨਹੀਂ ਆਉਂਦੀ ਕੀ ਉਹ ਪਾਪ ਕਰ ਰਿਹਾ ਅੰਦਰ ਦੇ, ਕਿਹੜੇ ਗੁਨਾਹ। ਕਹਿੰਦਾ ਪੈਸੇ ਦੇ ਕੇ ਮੰਗਾ ਲਵਾਂਗੇ। ਆਤਮਾ ਵਾਲੇ ਨੂੰ ਬੁਲਾਓ ਜਿਹੜਾ ਤੇਰੇ ਲਈ ਆਸੂ ਵਹਾ ਸਕੇ, ਗੋਟੇ ਟੇਕ ਸਕੇ। ਇਹੋ ਜਿਹੇ ਸੰਤ ਦੀ ਲੋੜ ਆ ਜਿਹੜਾ ਤੇਰੇ ਲਈ ਰੋ ਕੇ ਖੁਦਾ ਦੇ ਕੇ ਕਹਿ ਸਕੇ ਕਿ ਪ੍ਰਭੂ ਦਇਆ ਕਰ ਦੇ, ਇਹ ਬਰਦਾਸ਼ਤ ਤੋਂ ਬਾਹਰ ਹੋ ਗਿਆ। ਮੈਂ ਇਹਨਾਂ ਦੇ ਇਹਨਾਂ ਦੇ ਅਥਰੂ ਦੇਖ ਨਹੀਂ ਸਕਦਾ ਸਵਾਮੀ। ਇਹ ਜੇ ਸੰਤਾਂ ਦੀ ਲੋੜ ਆ ਜਿਹੜੇ ਕਵੇ ਮੈਨੂੰ ਤਾਂ ਥਰੂ ਨਹੀਂ ਦੇਖ ਸਕਦਾ। ਮਸੀਹ ਵਿੱਚ ਮੇਰੇ ਭੈਣ ਭਰਾਓ, ਇਹਦੇ ਵਿੱਚ ਵੀ ਪਹਿਚਾਣ ਕਰੀਏ। ਪਹਿਚਾਣ ਦੇ ਵਿੱਚ ਚੱਲੋਗੇ ਨਾ, ਗਿਆਨ 'ਚ ਚੱਲੋਗੇ, ਬੁਰੇ ਭਲੇ ਨੂੰ ਜਾਣੋਗੇ ਤਾਂ ਖੁਦਾ ਤੁਹਾਨੂੰ ਜ਼ਰੂਰ ਵਧਾਏਗਾ। ਮੈਂ ਗਿਆਨ 'ਤੇ ਜਾ ਕੇ ਉਹ ਸਾਰਾ ਪਰਿਵਾਰ ਫਿਰ ਜਾ ਕੇ ਸ਼ਾਂਤ ਹੋਇਆ। ਨਹੀਂ ਤਾਂ ਭਾਅ ਜੀ ਨੂੰ ਪੁੱਛ ਲਓ, ਭਾਅ ਜੀ ਇਹ ਤਾਂ ਭਾਈ ਸੁੰਦਰਪਾਲ ਅਤੇ ਤਰਸੇਮ ਇੱਥੇ ਬੈਠੇ ਨੇ, ਇਹਨਾਂ ਤੋਂ ਪੁੱਛੇ ਬਿਨਾਂ ਮੈਂ ਕੋਲ ਮੈਂ ਜਾਣਾ ਹੀ ਨਹੀਂ ਤੁਹਾਡੇ ਘਰ। ਇਸ ਕਰਕੇ ਇੱਥੇ ਲਿਖਿਆ ਪਹਾੜੇ 'ਤੇ ਲੱਗਦੇ, ਪਹਾੜੇ 'ਚ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਾੜੇ ਵਾਲਾ ਸੇਵਕ ਨਹੀਂ ਚਾਹੀਦਾ, ਦੁਆ ਕਰਨ ਵਾਲਾ ਸੰਤ ਚਾਹੀਦਾ, ਗੁੱਟਿਆਂ 'ਤੇ ਆ ਕੇ ਉਹ ਬੈਠਣ ਵਾਲਾ ਸੰਤ ਚਾਹੀਦਾ, ਉਸ ਰੱਬ ਦਾ ਸੇਵਕ ਚਾਹੀਦਾ ਜਿਹੜਾ ਆਪਣੀ ਸੰਤਾਨ ਲਈ, ਆਪਣੇ ਚਰਚ ਲਈ ਆਸੂਆਂ ਦੇ ਵਿੱਚੋਂ ਦੀ ਗੁਜ਼ਰੇ। ਔਰ ਆਸੂਆਂ ਦੇ ਨਾਲ ਕਵੇ, ਪ੍ਰਭੂ ਦਇਆ ਕਰ, ਦੁੱਖੇ ਨੂੰ ਨਹੀਂ ਤਕਲੀਫ ਮੈਨੂੰ ਆ। ਇਹੀ ਗੱਲ ਮੂਸਾ ਨੇ ਕੀਤੀ, ਇਹੀ ਗੱਲ ਜੋਸ਼ੁਆ ਨੇ ਕੀਤੀ, ਇਹੀ ਗੱਲ ਤੁਸੀਂ ਨਹਿਮੀਆਂ ਦੀ ਪੁਸਤਕ ਪੜ੍ਹਦੇ ਹੋ, ਪਹਿਲਾ ਚੈਪਟਰ ਬਾਈਬਲ, ਉਹ ਵੀ ਬਾਈਬਲ ਨਹਿਮੀਆਂ ਵੀ ਰੋ ਪਿਆ, ਨਹਿਮੀਆਂ ਵੀ ਰੋਇਆ, ਕਿਉਂਕਿ ਇਹ ਪਹਾੜੇ 'ਤੇ ਨਹੀਂ ਆ। ਇਹ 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 ਪੈਸੇ ਦੇ ਕਰਕੇ ਇਕੱਲੇ ਨਹੀਂ ਲੱਗੇ ਹੋਏ, ਇਹ ਰੂਹਾਂ ਦੇ ਬੱਚਿਆਂ ਦੇ ਦਰਸ਼ਨ 'ਚ ਲੱਗੇ ਹੋਏ ਆ ਕਿ ਤੇ ਆਤਮਾ ਨਸ਼ਟ ਨਾ ਹੋ ਜਾਣ। ਇਹਨਾਂ ਦੇ ਅੰਦਰ ਆ ਜੀਵਨ ਦੇਣ ਵਾਲੇ ਸਿਸਟਮ ਦੇ ਵਿੱਚ ਜਾ ਰਹੇ ਆ ਲੋਕਾਂ ਨੂੰ, ਇਹਨਾਂ ਅੰਦਰ ਸਹੀ ਔਕਵਰਟ ਪੁੱਤਰ ਆਤਮਾ ਨੇ ਲੋਕਾਂ ਅੰਦਰ। ਇਹ ਜਿਹੜੇ ਵੱਡੇ ਲੈ ਕੇ ਔਰ ਪਹਾੜੇ ਦੇ ਆ, ਇਹ ਕੁਛ ਨਹੀਂ ਕਰਨਗੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਨੂੰ, ਜਿਹੜੇ ਸੰਸਥਾਵਾਂ ਨਾਲ ਕੰਮ ਕਰਦੇ ਆ, ਇਹਨਾਂ ਦੀ ਜਿਹੜੇ ਪਿੱਛੋਂ ਉਹ ਸਪੋਰਟ ਬੰਦ ਕਰ ਦਿੰਦੇ ਨੇ, ਸਪੋਰਟ ਕਹਿੰਦੇ ਆ ਜਿਹੜੇ ਵੀ ਉਹਨੂੰ ਪੇ ਦਿੰਦੇ ਆ 3,000 4,000-5,000 ਦਿੰਦੇ ਆ, ਇਹ ਉਹ ਸੰਸਥਾ 'ਤੇ ਇੱਕਦਮ ਵੱਖਰੇ ਹੋ ਜਾਂਦੇ। ਦਰਦ ਨਹੀਂ ਹੋਏਗਾ ਅੰਦਰ, ਛੱਡ ਦੇਣਗੇ। ਇਹੋ ਜਿਹੇ ਸੇਵਕ ਕੋ ਅਸੀਂ ਕੀ ਸਿੱਖਾਂਗੇ, ਕੀ ਸਿਖਾਏਗਾ, ਕੀ ਤੁਹਾਡੇ ਮਨ ਨੂੰ ਦਏਗਾ। ਐਵੇਂ ਥੋੜ੍ਹੀ ਦਾਊਦ ਕਹਿੰਦਾ ਮੈਂ ਆਪਣੀਆਂ ਅੱਖਾਂ ਉੱਪਰ ਚੱਕੂੰਗਾ, ਮੇਰੀ ਮਦਦ ਉੱਪਰੋਂ ਆਏਗੀ, ਮੈਂ ਖੁਦਾ ਦੇ ਕੇ ਰਹੂੰਗਾ, ਪ੍ਰਭੂ ਮੇਰੀ ਲੋੜ ਨੂੰ ਪੂਰਾ ਕਰ ਕਿਉਂਕਿ ਮੈਂ ਤੇਰਾ ਸੇਵਕ ਹਾਂ। ਬਾਈਬਲ ਦੇ ਮੁਤਾਬਕ ਮੱਤੀ ਰੀਤੀ ਸੁਸਮਾ 4 ਜਿਹੜੇ ਤੁਸੀਂ ਪੜੋਗੇ, ਅੱਜ ਮੇਰਾ ਇਹ ਲੈਸਨ ਆ ਤੁਹਾਨੂੰ ਸਿਖਾਉਣਾ ਕਿ ਇਹੋ ਜਿਹੀ ਪਹਿਚਾਣ ਕਰਨੀ ਹੈ। ਮੱਤੀ ਰੀਤੀ ਸੁਸਮਾ 4, ਉਹਦਾ ਸ਼ਾਇਦ 10 ਚੈਪਟਰ, ਉਹਦੀ 10 ਅੱਜ ਪਹਿਲੀ ਅੱਜ ਪੜੀ ਕੇ ਲਿਖਿਆ। ਅੱਜ ਮੈਂ ਦੱਸਣਾ ਚਾਹੁੰਦਾ, ਇਹ ਮਿਸ਼ਨਰੀ ਸੇਵਕ ਨਹੀਂ ਆ, ਇਹ ਪਹਾੜੇ ਦੇ ਸੇਵਕ ਨਹੀਂ ਆ, ਖੁਦਾ ਨੇ ਆਪਣੇ ਜਿਹਨਾਂ ਚੇਲਿਆਂ ਨੂੰ ਭੇਜਿਆ। ਇਹਨਾਂ ਦੀ ਕੁਆਲਿਟੀ ਕੀ ਹੈ, ਇਹਨਾਂ 'ਚ ਕੀ ਫਰਕ ਆ, ਪੜ੍ਹੀਏ 10 ਚੈਪਟਰ ਪਹਿਲੀ ਆਇਤ, ਮੱਤੀ ਰਸੂਲਾਂ 4 10 ਅਧਿਆਇ ਦੀ ਪਹਿਲੀ ਆਇਤ। ਉਸਨੇ ਆਪਣੇ 12 ਚੇਲਿਆਂ ਨੂੰ ਕੋਲ ਸੱਦ ਕੇ ਉਹਨਾਂ ਨੂੰ ਇਖਤਿਆਰ ਦਿੱਤਾ, ਕੋਲ
ਸਾਦਕੇ ਨੂੰ ਅਖਤਿਆਰ ਦਿੱਤਾ ਜੋ ਪ੍ਰੇਸ਼ਟ ਆਤਮਿਆਂ ਨੂੰ ਕੱਢਣ ਦੁਸ਼ਟ ਆਤਮਾ ਨੂੰ ਕੱਢੋ ਅਤੇ ਸਾਰੇ ਰੋਗ ਅਤੇ ਸਾਰੀ ਮਾਂਦਗੀ ਨੂੰ ਦੂਰ ਕਰੋ ਸਾਰੇ ਰੋਗ ਅਤੇ ਸਾਰੀ ਮਾਂਦਗੀ ਨੂੰ ਚੰਗਾ ਕਰੋ ਲੋਕਾਂ ਨੂੰ ਇਹ ਔਰ ਕੀਤਾ ਖੁਦਾ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਔਰ ਕੀ ਕਿਹਾ 12 ਰਸੂਲਾਂ ਦੇ ਨਾਮ ਇਹ ਹਨ ਇਹ ਰਸੂਲ ਜਿਹੜੇ ਸੀ ਪਹਿਲੇ ਚੇਲੇ ਉਹਨਾਂ ਬਾਰੇ ਲਿਖਿਆ ਨੂੰ ਆ ਗਿਆ ਤੀ ਪੱਤਰ ਯੋਹਨਾ ਯਾਕੂਬ ਅੰਦਰਿਆਸ ਫਿਲਪਸ ਇਹਨੂੰ ਸਭ ਨੂੰ ਆਰਡਰ ਕੀਤਾ ਜਾਓ ਇਹਨਾਂ ਨੇ ਔਰ ਤਾਲੀਮ ਦਿੱਤੀ ਬਾਈਬਲ ਦੀ ਇਹਨਾਂ ਨੂੰ ਕੀ ਕਹਿਣਾ ਨੂੰ ਇਹਨਾਂ 'ਚ ਕਈ ਯਹੂਦਾ ਵੀ ਸੀ ਚਾਰ ਚੈਪਟਰ 4 'ਚ ਲਿਖਿਆ ਸ਼ਮੋਨ ਕਰਨੇ ਅਤੇ ਯਹੂਦਾ ਸਕਰੂਤੀ ਜਿਸ ਨੇ ਉਹਨੂੰ ਫੜਵਾ ਦਿੱਤਾ ਇਹ ਵੀ 12 ਚੇਲੇ ਸੀ ਅੱਗੇ ਕੀ ਲਿਖਿਆ ਪੜ੍ਹੀਏ ਤੁਸੀਂ ਪਰਾਈਆਂ ਕੌਮਾਂ ਦੇ ਰਾਹ ਨਾ ਜਾਣਾ ਇੱਥੇ ਲਿਖਿਆ ਤੁਸੀਂ ਪਰਾਈਆਂ ਕੌਮਾਂ ਦੇ ਰਾਹ ਨਾ ਜਾਣਾ ਅਤੇ ਸਾਮਰੀਆਂ ਦੇ ਕਿਸੇ ਨਗਰ ਵਿੱਚ ਨਾ ਵੜਨਾ ਔਰ ਸਗੋਂ ਇਜ਼ਰਾਈਲ ਦੇ ਘਰਾਣੇ ਦੀਆਂ ਗਵਾਚੀਆਂ ਹੋਈਆਂ ਭੇਡਾਂ ਕੋਲ ਜਾਓ ਇਜ਼ਰਾਈਲ ਦੀਆਂ ਗਵਾਚੀਆਂ ਹੋਈਆਂ ਭੇਡਾਂ ਕੋਲ ਜਾਓ ਅਤੇ ਤੁਰਦੇ ਤੁਰਦੇ ਪ੍ਰਚਾਰ ਕਰਕੇ ਤੁਰਦੇ ਤੁਰਦੇ ਪ੍ਰਚਾਰ ਕਰੋ ਭਈ ਸਵਰਗ ਦਾ ਰਾਜ ਨੇੜੇ ਆਇਆ ਹੈ ਸਵਰਗ ਦਾ ਰਾਜ ਨੇੜੇ ਆਇਆ ਇਹ ਪ੍ਰਚਾਰ ਕਰੋ ਲੋਕਾਂ ਨੂੰ ਚੇਲਿਆਂ ਨੂੰ ਕਿਹਾ ਅਧਿਕਾਰ ਦਿੱਤਾ ਔਰ ਕੀ ਕਿਹਾ ਰੋਗੀਆਂ ਨੂੰ ਚੰਗਾ ਕਰੋ ਰੋਗਾਂ ਨੂੰ ਚੰਗਾ ਕਰੋ ਮੁਰਦਿਆਂ ਨੂੰ ਜਿਵਾਲੋ ਮੁਰਦਿਆਂ ਨੂੰ ਜਿਵਾਲੋ ਕੋੜੀਆਂ ਨੂੰ ਸ਼ੁੱਧ ਕਰੋ ਕੋੜੀਆਂ ਨੂੰ ਸ਼ੁੱਧ ਕਰੋ ਭੂਤਾਂ ਨੂੰ ਕੱਢੋ ਭੂਤਾਂ ਨੂੰ ਕੱਢੋ ਤੁਸੀਂ ਮੁਫਤ ਲਿਆ ਹੈ ਤੇ ਮੁਫਤ ਹੀ ਦਿਓ ਔਰ ਨਾ ਸੋਨਾ ਨਾ ਚਾਂਦੀ ਨਾ ਸੋਨਾ ਨਾ ਚਾਂਦੀ ਨਾ ਤਾਂਬਾ ਆਪਣੇ ਕਮਰ ਕੱਸੇ ਵਿੱਚ ਲਓ ਨਾ ਲਓ ਅਤੇ ਨਾ ਰਾਹ ਦੇ ਲਈ ਚੋਲਾ ਨਾ ਦੋ ਕੁੜਤੇ ਇਹ ਜਿਹੜੀ ਪਹਿਲੀ ਵਾਰੀ ਭੇਜਿਆ ਖੁਦਾਵੰਦ ਨੇ ਵਿਸ਼ਵਾਸ ਦੇ ਦੁਆਰਾ ਕਿ ਤੁਹਾਡੀ ਜ਼ਰੂਰਤ ਕਿੱਦਾਂ ਪੂਰੀ ਕੀਤੀ ਜਾਏਗੀ ਮਿਸ਼ਨ ਨਾਲ ਨਹੀਂ ਕਿਸੇ ਸੰਸਥਾ ਨਾਲ ਨਹੀਂ ਸੇਵਕਾਈ ਕੀ ਹੈ ਸੇਵਕਾਈ ਨੂੰ ਮੈਂ ਦੱਸਣਾ ਚਾਹੁੰਦਾ ਕਿ ਨਾ ਸੇਵਕਾ ਕੋ ਪ੍ਰਭੂ ਦਾ ਵਚਨ ਸੁਣਨਾ ਚਾਹੀਦਾ ਇੱਦਾਂ ਲਿਖਿਆ ਇਹਨਾਂ ਕੋ ਸੁਣਨਾ ਚਾਹੀਦਾ ਜਿਨ੍ਹਾਂ ਬਾਰੇ ਯਿਸੂ ਮਸੀਹ ਨੇ ਕਿਹਾ ਇਹੋ ਜਿਹੇ ਤੁਹਾਨੂੰ ਸੇਵਕ ਬਹੁਤ ਘੱਟ ਮਿਲਣਗੇ ਜਿਹੜੀ ਬਾਈਬਲ ਯਿਸੂ ਮਸੀਹ ਨੇ ਗੱਲ ਕੀਤੀ ਔਰ ਕੀ ਲਿਖਿਆ ਨਾ ਜੁੱਤੀ ਅਤੇ ਨਾ ਲਾਠੀ ਲਓ ਔਰ ਕਿਉਂ ਜੋ ਕਾਮਾ ਆਪਣੇ ਭੋਜਨ ਦਾ ਹੱਕਦਾਰ ਹੈ ਇਹ ਸਾਰੀਆਂ ਚੀਜ਼ਾਂ ਤੁਸੀਂ ਨੇ ਜੁੱਤੀ ਲੈਣੀ ਜੁੱਤੀ ਦਾ ਇੰਤਜ਼ਾਮ ਵੀ ਖੁਦਾ ਕਹਿੰਦਾ ਕੌਣ ਕਰੇਗਾ ਪਰਮੇਸ਼ਰ ਕਰੇਗਾ ਇਧਰ ਖਿਆਲ ਕਰੀਏ ਕੌਣ ਕਰੇਗਾ ਪਰਮੇਸ਼ਰ ਮੇਰੀ ਜੁੱਤੀ ਟੁੱਟ ਗਈ ਵੈਸੇ ਬਹੁਤ ਘੱਟ ਖਰੀਦਾ ਮੈਂ ਖਰੀਦਾ ਤਾਂ ਨਹੀਂ ਹਾਂ ਮੇਰੀ ਚੱਪਲ ਮੇਰੇ ਬੂਟ ਟੁੱਟ ਗਏ ਭਾਜੀ ਤਰਸੇਮ ਨੇ ਦੇਖਿਆ ਕਈ ਲੋਕ ਬਹੁਤ ਕੁਛ ਦੇਖਦੇ ਆ ਪਾਸਟਰ 'ਚ ਵੀ ਕਦੀ ਉਹਦੀ ਜੁੱਤੀ ਟੁੱਟੀ ਨਹੀਂ ਵੇਖਦੇ ਕਦੀ ਨਹੀਂ ਧਿਆਨ ਜਾਂਦਾ ਹਾਂਜੀ ਉਹਦੀਆਂ ਟੁੱਟੀਆਂ ਚੀਜ਼ਾਂ ਧਿਆਨ ਨਹੀਂ ਜਾਂਦਾ ਉਹਦੀਆਂ ਬਣੀਆਂ ਚੀਜ਼ਾਂ ਧਿਆਨ ਜਾਂਦਾ ਇਹ ਮੈਨੂੰ ਕਹਿੰਦੇ ਸੰਤ ਜੀ ਮੈਂ ਤੁਹਾਨੂੰ ਨਾ ਤੁਹਾਡੀ ਜੁੱਤੀ ਟੁੱਟ ਗਏ ਆ ਮੈਂ ਤੁਹਾਨੂੰ ਲੈ ਕੇ ਦੇਣੀ ਮੈਂ ਲੈ ਕੇ ਦੇਣੇ ਕਹਿੰਦਾ ਕਰਦੇ ਕਰਦੇ ਲੇਟ ਹੁੰਦੇ ਗਏ ਮਹੀਨਾ ਹੀ ਬੀਤ ਗਿਆ ਫਿਰ ਇੱਕ ਦਿਨ ਮੈਂ ਇਹਨਾਂ ਨੂੰ ਫੋਨ ਕੀਤਾ ਇਹ ਕਹਿੰਦੇ ਮੈਂ ਤਾਂ ਕਹਿੰਦਾ ਚਲੋ ਮੈਨੂੰ ਜਾ ਕੇ 3-4 ਦੁਕਾਨਾਂ 'ਤੇ ਘੁਮਾਇਆ ਨਹੀਂ ਪਸੰਦ ਇੱਕ ਜਗ੍ਹਾ ਮੈਨੂੰ ਲਿਜਾ ਕੇ ਇਹਨਾਂ ਨੇ 2,000 ਦੇ ਮੈਨੂੰ 1800 ਦੇ ਪਤਨੀ ਬੂਟ ਮੇਰੇ ਪਸੰਦ ਆਏ ਅਤੇ ਲੈ ਕੇ ਮੈਨੂੰ ਪਤਾ ਕਿਉਂ ਕਿਉਂਕਿ ਮੈਂ ਕਿਸੇ ਮਿਸ਼ਨ ਦੀ ਨਹੀਂ ਮੈਂ ਯਸਮ ਸੇਵਾ ਕਰਦਾ ਉਹ ਤੁਹਾਡੇ ਵਿੱਚੋਂ ਹੀ ਪੈਦਾ ਕਰੇਗਾ ਮੈਂ ਆਪਣੇ ਪਾਸਟ ਨੂੰ ਲੈ ਕੇ ਦੇਵਾਂ ਇਹਨਾਂ ਨੇ ਮੈਨੂੰ ਮੇਰੇ ਬੂਟ ਟੁੱਟ ਗਏ ਥੱਲੇ ਤਲਾ ਟੁੱਟਾ ਹੋਇਆ ਸੀ ਇਹਨਾਂ ਨੇ ਦੇਖਿਆ ਪਾਰਸੋ ਦੇ ਬੂਟ ਖਰਾਬ ਹੋ ਗਏ ਇਹਨਾਂ ਨੇ ਮੈਨੂੰ ਲੈ ਕੇ ਦਿੱਤੇ ਇਹਨਾਂ ਦੇ ਬੇਟੇ ਦੀਆਂ ਬਈ ਬੜੀਆਂ ਮੇਰੇ 'ਤੇ ਭੁਲਾਈਆਂ ਜਿਲ੍ਹੇ ਬਿਮਾਰ ਹੋਇਆ ਮੈਂ ਲਾਡੀ ਵਿਚਾਰਾ ਮੈਨੂੰ ਆਪ ਲੈ ਕੇ ਜਾਂਦਾ ਰਿਹਾ ਆਪਣਾ ਟਾਈਮ ਛੱਡ ਕੇ ਆਪਣੇ ਇਨਕਮ ਦੇ ਸਾਧਨ ਛੱਡ ਕੇ ਲੈਬੋਰਟਰੀ ਦਾ ਕੰਮ ਕਰਦਾ ਉਹਨੇ ਵੀ ਕਾਫੀ ਮੇਰੀ ਹੈਲਪ ਕੀਤੀ ਉਹਨੇ ਮੈਨੂੰ ਕਾਫੀ ਸਪੋਰਟ ਕੀਤੀ ਉਹਨੇ ਮੈਨੂੰ ਪੈਸੇ ਨੂੰ ਵੀ ਕਾਫੀ ਸਪੋਰਟ ਕੀਤੀ ਮੈਂ ਤੁਹਾਨੂੰ ਦੱਸ ਦਿੰਦਾ ਤੁਹਾਨੂੰ ਇਹਨਾਂ ਦੇ ਬੇਟੇ ਨੇ ਮੇਰੇ ਜਿੰਨੇ ਟੈਸਟ ਮੈਨੂੰ ਕਹਿੰਦਾ ਪੈਸੇ ਲੈ ਲਾ ਯਾਰ ਤੂੰ ਕਹਿੰਦਾ ਨਹੀਂ ਪਾਸਟਰ ਜੀ ਮੈਨੂੰ ਨਾਲ ਜਾਂਦਾ ਮੈਂ ਦੱਸ ਰਿਹਾ ਕਿ ਸਹੀ ਅਗਰ ਪ੍ਰਭੂ ਦੇ ਭੇਜੇ ਚੱਲੋਗੇ ਤਾਂ ਖੁਦਾ ਬੰਦੇ ਖੜ੍ਹੇ ਕਰੇਗਾ ਆਪਣੇ ਇਮਾਨਦਾਰ 'ਚ ਲੋਕਾਂ ਨੂੰ ਖੜ੍ਹੇ ਕਰਕੇ ਕਹੇਗਾ ਕਿ ਮੇਰੇ ਦਾਸ ਦੀ ਲੋੜ ਨੂੰ ਕੀ ਕਰੋ ਪੂਰਾ ਕਰੋ ਕਿਉਂਕਿ ਮੈਂ ਮਿਸ਼ਨਰੀ ਨਹੀਂ ਨਾ ਮੈਨੂੰ ਕਿਤੇ ਆਸ਼ਾ ਨਹੀਂ ਨਾ ਕਿੱਥੇ ਮੈਂ ਜਾਣਾ ਮੈਨੂੰ ਬਾਹਰੋਂ ਆਉਣੇ ਕਿ ਤੁਹਾਨੂੰ ਮੈਨੂੰ ਪਤਾ ਜਿਹਨਾਂ ਲਈ ਮੈਂ ਦੁਆ ਕਰੂੰਗਾ ਤੁਹਾਡੇ ਲਈ ਖੁਦਾ ਸਮਾਨ ਤੁਹਾਡੇ ਲਈ ਖੋਲ੍ਹੇਗਾ ਅਤੇ ਤੁਹਾਡੇ ਦਿਲ ਮੇਰੇ ਲਈ ਆਪਣੇ ਆਪ ਹੀ ਕੀ ਆ ਖੁੱਲ੍ਹ ਜਾਣ ਮੈਂ ਤੁਹਾਡੇ ਲਈ ਪ੍ਰੇ ਕਰੂੰਗਾ ਕਿ ਖੁਦਾ ਤੁਹਾਡੇ ਪਰਿਵਾਰ ਨੂੰ ਸਰਫਰਾਜ਼ ਕਰੇ ਤੁਹਾਡੇ ਪਰਿਵਾਰ ਤੋਂ ਸ਼ਰਾਬ ਪੱਟਣ ਤੁਹਾਡੇ ਗਰੀਬੀ ਦੇ ਬੰਧਨ ਟੁੱਟਣ ਤੁਹਾਡੇ 'ਚੋਂ ਬਿਮਾਰੀਆਂ ਨਿਕਲ ਜਾਣ ਤੁਹਾਡਾ ਸ਼ੋਕ ਆਨੰਦ ਵਿੱਚ ਖੁਦਾ ਬਦਲ ਦੇਵੇ ਮੈਂ ਇਹ ਦੁਆ ਕਰੂੰਗਾ
ਜਿਹੜੀ ਸਹੀ ਚੇਲਿਆਂ ਨੂੰ ਇਹ ਗੱਲ ਕਹੀ ਯਿਸੂ ਜੀ ਨੇ। ਔਰ ਕੀ ਲਿਖਿਆ ਪੜ੍ਹੀਏ, ਕਿਉਂ ਜੋ ਕਾਮਾ ਆਪਣੇ ਭੋਜਨ ਦਾ ਹੱਕਦਾਰ, ਕਿਉਂਕਿ ਕਾਮਾ ਜਿਹੜੀ ਮੇਰੀ ਸੇਵਾ ਕਰੇਗਾ, ਚੇਲਿਆਂ ਨੂੰ ਕਿਹਾ ਜਾਓ ਭੂਤਾਂ ਨੂੰ ਕੱਢੋ, ਬਿਮਾਰਾਂ ਨੂੰ ਚੰਗਾ ਕਰੋ, ਮੁਰਦਿਆਂ ਨੂੰ ਜਲਾਓ, ਕੋੜੀ ਸ਼ੁੱਧ ਕਰੋ, ਇਹ ਜਿੰਨੇ ਮੇਰੇ ਚਮਤਕਾਰ ਹੋਏ ਇਹ ਸਾਰੇ ਮੇਰੀ ਸੇਵਕਾ 'ਚ ਹੋਏ। ਮੁਰਦਾ ਜਿੰਦਾ ਹੋਇਆ, ਸਰੀਰ ਗਲਿਆ ਸੜੇ ਸਰੀਰਾਂ ਨੂੰ ਖੁਦਾ ਨੇ ਚੰਗਾ ਕੀਤਾ, ਗੂੰਗਾ ਬੋਲਿਆ, ਮੁਰਦੇ ਦੋ ਤਿੰਨ ਮਰੇ ਹੋਏ ਬੱਚੇ ਵੀ ਜਿੰਦਾ ਹੋਏ, ਬਦਰੂਹਾਂ ਦਾ ਤਾਂ ਕੋਈ ਹੱਦ ਨਹੀਂ, ਕਈ ਕੈਂਸਰ ਦੇ ਮਰੀਜ਼, ਲੰਗੜਾ ਚੱਲਿਆ, ਅੰਨੇ ਦੀਆਂ ਅੱਖਾਂ ਖੁੱਲ੍ਹ ਗਈਆਂ। ਕਿੰਨੇ ਚਮਤਕਾਰ ਖੁਦਾ ਨੇ ਇਸ ਕਲਾਮ ਦੇ ਮੁਤਾਬਕ ਮੈਨੂੰ ਭੇਜਿਆ ਖੁਦਾ ਨੇ, ਜਾ ਕੇ ਕਰ, ਔਰ ਅੱਜ ਤੱਕ ਕਰ ਰਿਹਾ। ਜਦ ਤੱਕ ਉਹਦੇ ਨਾਲ ਰਿਸ਼ਤਾ ਰਹੇਗਾ ਤਦ ਤੱਕ ਉਹ ਲਗਾਤਾਰ ਕਰਦਾ ਰਹੇਗਾ, ਜਿਹੜੇ ਰਿਸ਼ਤਾ ਖਰਾਬ ਹੋ ਜਾਏਗਾ ਉਹਨੇ ਕਰਨੇ ਬੰਦ ਕਰ ਦੇਣੇ, ਉੱਤੋਂ ਆਸ਼ਿਸ਼ ਆਣੀ ਬੰਦ ਹੋ ਜਾਣੀ ਹੈ, ਉੱਪਰੋਂ ਆਉਂਦੀ ਹੈ ਬਰਕਤ ਬਲੈਸਿੰਗ ਉਹ ਬੰਦ ਹੋ ਜਾਏਗੀ, ਚਲੋ ਕੰਮ ਵੀ ਬੰਦ ਹੋ ਜਾਣਗੇ। ਅੱਜ ਤੱਕ ਪਰਮੇਸ਼ੁਰ ਇਹ ਸਾਰੇ ਮੌਜੇ ਕਰ ਰਿਹਾ ਹੈ ਬਾਈਬਲ ਦੇ ਮੁਤਾਬਕ। ਔਰ ਕੀ ਲਿਖਿਆ ਪੜ੍ਹੀਏ, ਅਤੇ ਜਿਸ ਨਗਰ ਜਾਂ ਪਿੰਡ ਵਿੱਚ ਵੜੋ, ਇਹ ਯਿਸੂ ਮਸੀਹ ਨੇ ਕਿਹਾ ਭੇਜਿਆ, ਜਿਸ ਪਿੰਡ ਵਿੱਚ ਜਾਓ ਪੁੱਛੋ ਭਈ ਇੱਥੇ ਲਾਇਕ ਕੌਣ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ, ਕਿਸੇ ਪਿੰਡ ਵਿੱਚ ਜਾ ਕੇ ਮੈਂ ਕਹਾਂ ਇੱਥੇ ਲਾਇਕ ਕੌਣ, ਤਾਂ ਅਗਲਾ ਕਹੂਗਾ ਇੱਥੇ ਨਲਾਇਕ ਆ ਬਾਕੀ ਸਾਰੇ। ਇੱਕ ਨੇ ਪੁੱਛ ਲਿੱਤਾ ਗੁਰਦਾਸਪੁਰ ਧਾਰੀਵਾਲ ਵਿੱਚ, ਪਾਦਰੀ ਸਾਹਿਬ ਨੇ ਇੱਕ ਨੂੰ ਭੇਜਿਆ, ਕਹਿੰਦੇ ਤੂੰ ਉੱਥੋਂ ਜਾ ਕੇ ਬਾਈ ਪੁੱਛੋ, ਇਹ ਕਹਿਣਾ ਕਿ ਇਮਾਨਦਾਰਾਂ ਦਾ ਘਰ ਕਿਹੜਾ ਆ, ਇਮਾਨਦਾਰ। ਅਤੇ ਉਹ ਕਹਿੰਦਾ ਠੀਕ ਆ। ਪਾਦਰੀ ਸਾਹਿਬ ਪ੍ਰਚਾਰ ਕਰਨ 'ਚ ਨਾ ਨਾਮ ਪੁੱਛਿਆ ਨਾ ਕੁਛ ਪੁੱਛਿਆ, ਕੰਮ ਕੀ ਕਰਦਾ, ਕਹਿੰਦਾ ਚਲਾ ਜਾਣਾ, ਕਹਿੰਦੇ ਉੱਥੇ ਮੀਟਿੰਗ ਰੱਖੀ ਹੋਈ ਆ, ਤੂੰ ਚਲਾ ਜਾ, ਦੁਆ ਕਰਕੇ ਭੇਜਤਾ। ਪਿੰਡ ਚਲਾ ਗਿਆ, ਪਿੰਡ ਜਾ ਕੇ ਉਹਨੂੰ ਕਿਸੇ ਨੇ ਪੁੱਛਿਆ ਕਿੱਥੇ ਜਾਣਾ, ਕਹਿੰਦਾ ਇਮਾਨਦਾਰਾਂ ਦੇ ਘਰ। ਕਹਿੰਦੇ ਵੀ ਇਮਾਨਦਾਰਾਂ ਦਾ ਘਰ ਸਾਨੂੰ ਪਤਾ ਨਹੀਂ, ਕੋਈ ਨਾਮ ਤਾਂ ਹੋਊਗਾ। ਅੱਗੇ ਗਿਆ ਪੁੱਛਦਾ ਕਿ ਇੱਕ ਆਦਮੀ ਅੜਾ ਪਿਆ ਖੜਾ ਸੀ, ਕਹਿੰਦਾ ਹਾਂਜੀ ਭਾਊ ਜੀ ਅਸੀਂ, ਕਹਿੰਦਾ ਕਿੱਥੇ ਜਾਣਾ, ਕਹਿੰਦਾ ਇਮਾਨਦਾਰਾਂ ਦੇ ਉੱਤੇ, ਕਹਿੰਦਾ ਇੱਥੇ ਬਾਕੀ ਬੇਈਮਾਨ ਰਹਿੰਦੇ। ਐਡਰੈਸ ਤਾਂ ਪੂਰਾ ਲੈ ਲਓ, ਬਾਕੀ ਅਸੀਂ ਸਾਰੇ ਬੇਈਮਾਨ ਆ, ਕਹਿੰਦਾ ਪਿੰਡ ਦੇ, ਇਹ ਗੁਰਦਾਸਪੁਰ ਵਾਲ ਦੀ ਗੱਲ ਆ। ਮੈਨੂੰ ਵੀ ਬੜਾ ਅਜੀਬ ਜਿਹੀ ਗੱਲ ਲੱਗੀ। ਸਹੀ ਗੱਲ ਆ ਕਿ ਇਹ ਪੁੱਛੋ ਇੱਥੇ ਲਿਖਿਆ ਕਿ ਇਸ ਪਿੰਡ 'ਚ ਕੌਣ ਕੀ ਹੈ, ਲਾਇਕ ਕੌਣ ਆ, ਲਾਇਕ ਕੌਣ। ਔਰ ਕੀ ਲਿਖਿਆ, ਅਤੇ ਜਿੰਨਾ ਚਿਰ ਨਾ ਤੁਰੋ ਉੱਥੇ ਹੀ ਟਿਕੋ। ਉੱਥੇ ਟਿਕਣਾ, ਉਨਾ ਚਿਰ ਟਿਕਣਾ ਜਦ ਤੱਕ ਤੈਨੂੰ ਖੁਦਾ ਪੁੱਤਰਾਤਮਾ ਟਿਕਾਵੇ। ਔਰ ਕੀ ਲਿਖਿਆ, ਔਰ ਘਰ ਵਿੱਚ ਵੜਦਿਆਂ ਉਹਦੀ ਸੁੱਖ ਮੰਗੋ। ਜਿਸਲੇ ਤੁਸੀਂ ਜਿਸ ਘਰ ਵਿੱਚ ਜਾਣਾ ਉਸ ਘਰ ਦੀ ਕੀ ਮੰਗਣੀ ਹੈ, ਬੋਲੋ ਕੀ ਮੰਗਣੀ, ਸੁੱਖ। ਜਿਲੇ ਪਰਮੇਸ਼ੁਰ ਦਾ ਸਹੀ ਜਨ ਖੁਦਾ ਦਾ ਭੇਜਿਆ ਹੋਇਆ ਆਏਗਾ, ਉਹ ਤੁਹਾਡੇ ਘਰ ਦੀ ਕੀ ਮੰਗੇਗਾ, ਸੁੱਖ। ਅਤੇ ਮੰਗੇਗਾ ਤਾਂ ਸੁੱਖ ਹੋਏਗੀ, ਪਰ ਸਵਾਲ ਪੈਦਾ ਹੁੰਦਾ ਕਿ ਉਹ ਪਰਿਵਾਰ ਇਸ ਲਾਇਕ ਹੈਗਾ, ਕਿ ਉਹ ਰੱਬ ਦਾ ਭੈ ਖਾਂਦਾ, ਡਰ ਮੰਨਦਾ, ਕਿ ਉਹ ਸਹੀ ਆ। ਜੇ ਉਹ ਸਹੀ ਰੀਤੀ ਨਾਲ ਉਸ ਘਰ 'ਚ ਦੁਆ ਕਰੇਗਾ ਰੱਬ ਦਾ ਸੰਤ, ਤਾਂ ਖੁਦਾ ਦੀ ਸਲਾਮਤੀ ਉਸ ਘਰ 'ਚ ਆ ਜਾਏਗੀ। ਮੈਂ ਬਹੁਤ ਲੋਕਾਂ ਦੇ ਘਰਾਂ 'ਚ ਇੱਦਾਂ ਗਿਆ ਹਾਂ ਅਤੇ ਖੁਦਾ ਨੇ ਸੁੱਖ ਬਖਸ਼ੀ ਉਹਨੂੰ। ਮੈਂ ਮੇਰੇ ਵਾਪਸ ਆਉਣ ਤੋਂ ਉਹਦੇ ਨੂੰ ਟੈਸਟ ਵੀ ਦਿੱਤੀ ਕਿ ਜਿੱਦਾਂ ਤੁਸੀਂ ਆਏ ਸੀ ਸਾਡੇ ਘਰ ਦਾ ਲਾਤ ਬੋਕ, ਪ੍ਰਭੂ ਨੇ ਤੋਂ ਬਾਅਦ ਸਾਲਵ ਕਰਤਾ। ਬਹੁਤ ਲੋਕਾਂ ਦੀਆਂ ਮੰਗਵਾਈਆਂ ਸੁਣੀਆਂ ਮਸੀਹ ਵਿੱਚ ਮੇਰੇ ਭੈਣ ਭਰਾਓ। ਸੁੱਖ ਮੰਗਣੀ ਜਿਸ ਘਰ ਜਾਣਾ, ਜੇ ਸੁੱਖ ਦੇ ਨਾਲ ਨਾਲ ਬੈਠੇ ਬੈਠੇ ਮੈਂ 10 ਚੁਗਲੀਆਂ ਵੀ ਕਰ ਰਿਹਾ ਉਹਦੇ ਘਰ, ਇੱਦਾਂ ਦੀ ਮੈਂ ਦੇਖਿਆ। ਆਏ ਸੁੱਖ ਦੁਆ ਕੀਤੀ, ਉਹਨਾਂ ਗੱਲਾਂ ਛਿੜ ਗਈਆਂ, ਉਹ ਇੱਧਰ ਉੱਧਰ ਦੀਆਂ ਗੱਲਾਂ ਚੱਲ ਪਈਆਂ ਪਾਪ ਵਾਲੀਆਂ। ਕੀ ਉਸ ਘਰ 'ਚ ਸੁੱਖ ਠਹਿਰੇਗੀ? ਕਦੀ ਵੀ ਨਹੀਂ, ਕਦੀ ਨਹੀਂ ਠਹਿਰੇਗੀ। ਸੁੱਖ ਮੰਗੀ ਆ, ਪਰ ਤੇਰੇ ਸ਼ਬਦਾਂ ਨੇ ਅਤੇ ਗੱਲਾਂ ਨੇ ਉਹ ਸੁੱਖ ਫਿਨਿਸ਼ ਕਰਤੀ ਆ। ਇੱਦਾਂ ਲਿਖਿਆ। ਔਰ ਕੀ ਲਿਖਿਆ, ਅਤੇ ਜੇ ਘਰ ਲਾਇਕ ਹੋਵੇ, ਜੇ ਘਰ ਉਹ ਲਾਇਕ ਹੋਵੇ ਤਾਂ ਤੁਹਾਡੀ ਸ਼ਾਂਤੀ ਉਹਨੂੰ ਪਹੁੰਚੇ, ਪਰ ਜੇ ਲਾਇਕ ਨਾ ਹੋਵੇ ਤਾਂ ਤੁਹਾਡੀ ਸ਼ਾਂਤੀ ਨਾ ਹੋਵੇ, ਚੱਲਣ ਵਾਲਾ ਨਾ ਹੋਵੇ, ਡਰ ਪੈ ਨਹੀਂ ਉਹਦੇ ਅੰਦਰ, ਅਤੇ ਉਹਦੇ ਕੋਲ ਨਹੀਂ ਜਾਏਗੀ, ਤੇਰੀ ਦੁਆ ਤੇਰੇ 'ਚ ਕੀ ਆ ਜਾਏਗੀ, ਮੁੜ ਆਵੇਗੀ, ਵਾਪਸ ਆਏਗੀ। ਮੈਂ ਦੁਆ ਕਰੂੰਗਾ, ਤੇਰੇ ਘਰ ਠਹਿਰੇਗੀ ਨਹੀਂ, ਮੇਰੇ ਅੰਦਰ ਆ ਜਾਏਗੀ। ਬਾਈਬਲ ਲਿਖਦੀ ਹੈ। ਤੁਸੀਂ ਕਹਿੰਦੇ ਨਾ ਕਿ ਪਰਸੋਂ ਐਸੀ ਯਾਰ ਮਸਲਾ ਸੌਲ ਨਹੀਂ ਹੋਇਆ, ਇੱਥੋਂ ਰੱਖ, ਤੂੰ ਲਾਇਕ ਨਹੀਂ ਹਲੇ, ਤੂੰ ਨਲਾਇਕ ਆ। ਜਿੱਦਣ ਤੂੰ ਲਾਇਕ ਬਣੇਗਾ, ਮੇਰੀ ਦੁਆ ਤੇਰੇ ਇੱਦਾਂ ਤੇਰੇ ਬੰਧਨਾਂ ਨੂੰ ਤੋੜ ਦੇਗੀ, ਤੂੰ ਲਾਇਕ ਬਣ, ਤੇਰੀ ਕਿੱਡੀ ਵੀ ਵੱਡੀ ਮੁਸ਼ਕਲ ਹੋ ਗਈ ਖੁਦਾ ਸੋਲਵ ਕਰ ਦੇਗਾ। ਇਸੇ ਕਰਕੇ ਸਮੱਸਿਆ ਆ, ਇਹੀ ਪ੍ਰੋਬਲਮ ਆ,
दो घंटे दुआ की घंटा जाके गल्ला कर दियाँ उधर उधर दियाँ तेरी दुआ खत्म तेरी प्रार्थना का कोई उत्तर नहीं फोन तो कर हाँ जी भाजी वो आहो मैं दसना है तू गल इदा हो गई ये गल बड़ी गलत है फोन पर भी करता हूँ ही मैं दुआ तो उठा हूँ ही मैं कुछ और शब्द वरत ले इस करके विश्वासी लोग फेल होंगे जा रहे हैं पासवान भी फेल होंगे जा रहे मसीह मेरी बेनती है तू कि ये गल्ला सीखनिया तो लायक बनना तो जोड़ा लायक बनेगा उत्थे खुदा दा दास आएगा खुदा दा भेजा हो तो उस घर को बहाल कर देगा उसकी दुआ बहाल कर देगी बाइबल नहीं कहते इदा लिखा उत्थे ठहरना उत्थे रोटी खानी उत्थे तेरा इंतजाम होगा मैं बहुत कपड़े घट खरीदे बहुत सालों तो बहुत घट खरीदे बल्कि मैं कपड़े अच्छे तो अच्छे कपड़े भी परमेश्वर के तुहाड़े च ईमानदार ने दिते और मैं जेडे तुसी दिते उन्होंने दिते हाँ चो भी मैं किन्ने रब दे लोकां नू दिते बाइबल च दाऊद ने गल कही जो कुछ खुदा तू दिता तेरे दिते च मैं भी की करता देता ये विधि आ कानून खुदा दे कलाम मैं भी दिते मैं गां दिता मसीह विच मैं तुहानू सिखा रहा कि खुदा दे कलाम नू पूरा करोगे तो खुदा दा कलाम तेरे घर च पूरा हो जाएगा इहदे लिखे ये चेलियां नू कहा तुसी जाओ लोगों नू चंगा करो लोगों दीआं मुश्किलां नू सुनो उन्हां दे मसले सोल्व करो घर जाके उन्हां दी सलामती मंगो दिलो सिस्टम वधिया हो जाएगा उहदे घर दा उहदे घर ते आशीष आएगी ते रब दे दास दी जरूरत अपने आप ही की हो जाएगी बोलो की हो जाएगी पूरी हो जाएगी मिशनरी नहीं क्या मिशनरी नहीं क्या मिशनरी बनना तेरी स्पोर्ट फलानी संस्था देगी जिस दिन वो गड़बड़ हो जाए संस्था वाले बाहर कर जा आप संस्था तो बाहर हो गया फिर वो दूजा मिशन लभदा ओदियां अखां कित्थे लगिया होईयां मिशनरियां ते इहो जे संत दियां जिहड़ा रब दा सही संत उहदे को कलाम सुनो जिहदियां अखां खुदा वल की कीतियां होईयां ते तेरियां अखां भी उत्थे लाएगा ते फिर तुसीं भी कहोगे प्रभु मेरी मदद कितों आएगी इहदे लिखिया तेरे वल्लों आएगी खुदा कितों भी पैदा करे तेरी जरूरत नूं पूरा करेगा अपनी अखां खुदा वल चके ते खुदा दी दूसरी तीसरी आयत जिहड़ी मैं तुहानूं आउट टच कराना चाहुंदा इह गल पौलुस रसूल ने भी गल कही करंथियां दा खत उहदा 9 चैप्टर ਉਹਦੀਆਂ ਪਹਿਲੀ ਐ ਤੋਂ ਵਿੱਚੋਂ ਚੁੱਪ ਤੋਂ ਟੱਚ ਕਰਾਣਾ ਨੋ ਚੈਪਟਰ ਚੋਂ ਪੜੀਏ ਕੀ ਲਿਖਿਆ ਕੀ ਮੈਂ ਆਜ਼ਾਦ ਨਹੀਂ ਕੀ ਮੈਂ ਰਸੂਲ ਨਹੀਂ ਕੀ ਮੈਂ ਯਿਸੂ ਸਾਡੇ ਪ੍ਰਭੂ ਨੂੰ ਨਹੀਂ ਵੇਖਿਆ ਕੀ ਤੁਸੀਂ ਪ੍ਰਭੂ ਵਿੱਚ ਮੇਰਾ ਕੰਮ ਨਹੀਂ ਹੋ ਦੇਖੋ ਇਹ ਕਲੀਸਰ ਸੁਖਾਰੇ ਪੌਲਸ ਕੀ ਤੁਸੀਂ ਪ੍ਰਭੂ ਵਿੱਚ ਮੇਰਾ ਕੰਮ ਨਹੀਂ ਹੋ ਔਰ ਭਾਵੇਂ ਮੈਂ ਹੋਰਨਾਂ ਲਈ ਰਸੂਲ ਨਹੀਂ ਭਾਵੇਂ ਹੋਰ ਲੋਕ ਮੈਨੂੰ ਚਾਹੇ ਸਮਝਣ ਤੇ ਚਾਹੇ ਨਾ ਸਮਝਣ ਪਰ ਤੁਹਾਡੇ ਲਈ ਮਤਲਬ ਪੌਲਸ ਸੁਣ ਵੀ ਲੋਕ ਕਹਿੰਦੇ ਹੋਣਗੇ ਹਨਾ ਨਾ ਸਮਝਣ ਪਰ ਤੁਹਾਡੇ ਲਈ ਤਾਂ ਹਾਂ ਪਰ ਤੁਹਾਡੇ ਲਈ ਤਾਂ ਹਾਂ ਕਿਉਂ ਜੋ ਪ੍ਰਭੂ ਵਿੱਚ ਸੁਣੀਏ ਇਹ ਗੱਲ ਬਾਈਬਲ ਦੀ ਉਹਨੇ ਇਹ ਗੱਲ ਕਹੀ ਹੈ ਹਨਾ ਕਿਉਂਕਿ ਉਹਨਾਂ ਕਰਥਿਆਂ ਦੇ ਖਤ ਵਿੱਚ ਕਈ ਵਿੰਗੇ ਟਿੱਡੇ ਵਿਸ਼ਵਾਸੀ ਸੀ ਉਹ ਕਹਿੰਦੇ ਮੈਂ ਨਹੀਂ ਮੰਨਦਾ ਯਾਰ ਉਹ ਤਾਂ ਗੱਲਾਂ ਕਰਦੇ ਸੀ ਫਿਰ ਪੌਲਸ ਰਸੂਲ ਨੇ ਬਾਕੀਆਂ ਨੂੰ ਸਿਖਾਇਆ ਕਿ ਤੁਸੀਂ ਮੇਰੇ ਰਸੂਲਪੁਣੇ ਦੀ ਮੋਹਰ ਨਹੀਂ ਹੋ ਕਿ ਤੁਸੀਂ ਪਰਮੇਸ਼ੁਰ ਵਿੱਚ ਮੇਰਾ ਕੰਮ ਨਹੀਂ ਹੋ ਇਸ ਲਈ ਇਹ ਬਿਨਾਂ ਹੀ ਮੇਰੀ ਮਿਹਨਤ ਤੋਂ ਤੁਸੀਂ ਇੱਥੇ ਆ ਗਏ ਉਹਨੇ ਕਿਹਾ ਮੈਂ ਹਾਂ ਹੈ ਇਹਦੀਆਂ ਜਿਹੜੇ ਤੁਸੀਂ ਅਗਲੀਆਂ ਲਾਈਨਾਂ ਪੜ੍ਹ ਤੋਂ ਟੱਚ ਕਰਾਇਆ ਮੈਂ ਤੁਹਾਨੂੰ ਟੱਚ ਕਰਾਇਆ ਨਾ ਔਰ ਇਹਦੀ ਇੱਕ ਲਾਈਨ ਜਿਹੜੇ ਥੱਲੇ ਪੜੋਗੇ ਇਹਦੀ 8 ਐਤ ਉੱਥੇ ਬੜਾ ਹੀ ਜ਼ਬਰਦਸਤ ਗੱਲ ਲਿਖੀ ਹੈ ਹਾਂ ਕੀ ਮੈਂ ਲੋਕਾਂ ਵਾਂਗੂ ਇਹ ਗੱਲਾਂ ਆਖਦਾ ਹਾਂ ਕੀ ਮੈਂ ਲੋਕਾਂ ਵਾਂਗੂ ਇਹ ਗੱਲਾਂ ਆਖਦਾ ਹਾਂ ਅਥਵਾ ਕੀ ਸ਼ਰਾ ਵੀ ਇਹੋ ਨਹੀਂ ਕਿ ਸ਼ਰਾ ਇਹ ਆਖਦੀ ਕਿਉਂ ਜੋ ਮੂਸਾ ਦੀ ਸ਼ਰਾ ਵਿੱਚ ਇਹ ਲਿਖਿਆ ਹੋਇਆ ਹੈ ਮੂਸਾ ਵਸਾ ਵਿੱਚ ਇਹ ਗੱਲ ਲਿਖੀ ਭਈ ਤੂੰ ਗਾਉਂਦੇ ਹੋਏ ਬਲਦ ਦੇ ਮੂੰਹ ਨੂੰ ਛਿਕਲੀ ਗਾਉਂਦੇ ਹੋਏ ਬਲਦ ਦੇ ਮੂੰਹ ਨੂੰ ਛਿਕਲੀ ਨਾ ਚੜ ਨਾ ਚੜ ਕੀ ਪਰਮੇਸ਼ਰ ਬਲਦਾਂ ਦੀ ਚਿੰਤਾ ਕਰਦਾ ਹੈ ਕੀ ਪਰਮੇਸ਼ਰ ਬਲਦਾਂ ਦੀ ਚਿੰਤਾ ਨਹੀਂ ਕਰਦਾ ਅਥਵਾ ਉਹ ਨਿਰਾਪੁਰਾ ਸਾਡੇ ਹੀ ਲਈ ਆਖਦਾ ਹੈ ਕੀ ਨਿਰਾਪੁਰਾ ਸਾਡੇ ਲਈ ਆਖਦਾ ਨਿਸੰਗ ਸਾਡੇ ਲਈ ਇਹ ਲਿਖਿਆ ਗਿਆ ਨਿਸੰਗ ਸਾਡੇ ਲਈ ਇਹ ਲਿਖਿਆ ਹੋਇਆ ਕਿਉਂਕਿ ਚਾਹੀਦਾ ਹੈ ਚਾਹੀਦਾ ਹੈ ਕਿ ਜਿਹੜਾ ਵਾਹੀ ਕਰਦਾ ਹੈ ਜਿਹੜਾ ਵਾਹੀ ਕਰਦਾ ਉਹ ਆਸਾ ਨਾਲ ਵਾਹੀ ਕਰੇ ਇਹ ਕਲੀਸਿਆ ਨੂੰ ਸਿਖਾ ਰਿਹਾ ਪੌਲਸ ਨੂੰ ਚਰਚ ਨੂੰ ਸਿਖਾ ਰਿਹਾ ਕਿ ਜਿਹੜਾ ਕਿ ਖੁਦਾ ਬਲਦ ਜਿਹੜਾ ਬਲਦ ਉਹਦੇ ਮੂੰਹ ਨੂੰ ਛਿਕਲੀ ਨਾ ਚੜ ਜੇ ਬਲਦ
ਜੇ ਮੂੰਹ ਦੇ ਉੱਤੇ ਛਿਕਲੀ ਦਾ ਮਤਲਬ ਉਹਦੇ ਮੂੰਹ 'ਤੇ ਇੱਕ ਜਾਲਾ ਜਿਹਾ ਬੰਨ੍ਹਤਾ ਜਾਂਦਾ ਸੀ ਪੱਠੇ ਨਾ ਜਦੋਂ ਮੂੰਹ ਨਾ ਮਾਰੇ ਉਹ ਹਾਂਜੀ ਜੇ ਉਹਦਾ ਉਹਦੇ ਮੂੰਹ 'ਤੇ ਤੂੰ ਲਗਾਤਾਰ ਬੰਨ੍ਹੀ ਰੱਖੇਗਾ ਉਹ ਖਾਏਗਾ ਨਹੀਂ ਤਾਂ ਕਿਵੇਂ ਚੱਲੇਗਾ ਉਹਦਾ ਸਿਰ ਕਮਜ਼ੋਰ ਹੋ ਜਾਏਗਾ ਉਹਦੀ ਉਦਾਹਰਨ ਦੇ ਕੇ ਕਿਹਾ ਕਿ ਪਰਮੇਸ਼ੁਰ ਬਲਦਾਂ ਦੀ ਚਿੰਤਾ ਨਹੀਂ ਕਰਦਾ ਇਦਾਂ ਲਿਖਿਆ ਔਰ ਕੀ ਲਿਖਿਆ ਅਤੇ ਜਿਹੜਾ ਗਾਉਂਦਾ ਹੈ ਜਿਹੜਾ ਗਾਉਂਦਾ ਉਹ ਹਿੱਸਾ ਲੈਣ ਦੀ ਆਸ ਨਾਲ ਗਾਹੇ ਇਹ ਗੱਲ ਇਹ ਪੌਲਸ ਸੁਨੇਵੀ ਇਹ ਪੱਤਰੀ 'ਚ ਇਹ ਗੱਲ ਲਿਖੀ ਹੈ ਨਾ ਇਹ ਗੱਲ ਲਿਖੀ ਹੈ ਔਰ ਕੀ ਲਿਖਿਆ ਜੇ ਅਸਾਂ ਤੁਹਾਡੇ ਲਈ ਆਤਮਿਕ ਪਦਾਰਥ ਬੀਜੇ ਪੌਲਸ ਨੇ ਕਲੀਸਿਆ ਨੂੰ ਪੱਤਰ ਲਿਖੇ ਕਿ ਜੇ ਅਸੀਂ ਤੁਹਾਡੇ ਲਈ ਆਤਮਿਕ ਪਦਾਰਥ ਬੀਜੇ ਤਾਂ ਕੀ ਇਹ ਕੋਈ ਵੱਡੀ ਗੱਲ ਹੈ ਇਹ ਕੋਈ ਵੱਡੀ ਗੱਲ ਹੈ ਜੋ ਅਸੀਂ ਤੁਹਾਡੇ ਸਰੀਰਕ ਪਦਾਰਥ ਵੱਡੀਏ ਔਰ ਜੇ ਹੋਰਨਾਂ ਲੋਕਾਂ ਨੂੰ ਤੁਹਾਡੇ ਉੱਤੇ ਇਹ ਹੱਕ ਹੈ ਜੇ ਬਾਬਿਆਂ ਨੂੰ ਤੇਰੇ ਤੇ ਹੱਕ ਸੀ ਜਿਹਦੇ ਕੋਲ ਤੂੰ 5000 ਦਾ ਧਾਗਾ ਪਵਾ ਕੇ ਲਿਆਇਆ ਤਾਂ ਕੀ ਸਾਨੂੰ ਇਸ ਤੋਂ ਵੱਧ ਕੇ ਨਹੀਂ ਮੋਬੀ ਭੈਣ ਜੀ ਜਿਹਦੇ ਕੋਲ ਤੂੰ ਧਾਗਾ ਪਾਇਆ 5000 ਦਾ 15000 ਦਾ ਤਬੀਤ ਬਣਾਇਆ ਜੇ ਉਹਨੂੰ ਹੱਕ ਸੀ ਪੌਲਸ ਨੂੰ ਕਹਿੰਦਾ ਕਲੀਸਿਆ ਕਰਦਿਆਂ ਨੂੰ ਕਿ ਸਾਨੂੰ ਨਹੀਂ ਹੈਂਜੀ ਜਿਹਦੇ ਸਿਰ 'ਤੇ ਤੂੰ ਸਵਾਹ ਪਾ ਕੇ ਰਾਤ ਸੁੱਤਾ ਰਿਹਾ ਸਰ ਤਾਂ ਪੂਰੇ ਪਿੰਡ 'ਤੇ ਮੰਨ ਲਈ ਪੂਰੇ ਸ਼ਰੀਰ 'ਤੇ ਪਹਿਲਾਂ ਇੱਦਾਂ ਨਹੀਂ ਸੀ ਚੱਲਦਾ ਸਾਡੇ ਨਾਲ ਮਸੀਹ ਤੋਂ ਪਹਿਲਾਂ ਜੇ ਬਾਬੇ ਨੇ ਕਿਹਾ ਰਾਖ ਮਲਣੀ ਵੀ ਆ ਅਤੇ ਰਾਖ ਖਾਣੀ ਵੀ ਆ ਖਾਣੀ ਵੀ ਆ ਕਿ ਉਹਨਾਂ ਨੂੰ ਹੱਕ ਸੀ ਕਿ ਸਾਨੂੰ ਹੱਕ ਨਹੀਂ ਬਾਈਬਲ ਤਾਂ ਕਹਿੰਦੀ ਇਹ ਪੌਲਸ ਨੇ ਕਲੀਸਿਆ ਨੂੰ ਸਿਖਾਇਆ ਇਹ ਅੱਜ ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਹੱਕ ਨਹੀਂ ਪੌਲਸ ਨੇ ਕਲੀਸਿਆ ਨੂੰ ਸਿਖਾਇਆ ਔਰ ਕੀ ਲਿਖਿਆ ਪਰ ਅਸਾਂ ਆਪਣੇ ਇਸ ਹੱਕ ਨੂੰ ਚਲਾਇਆ ਨਹੀਂ ਆਹਾ ਮੈਂ ਤੁਹਾਡੇ 'ਤੇ ਬੋਝ ਨਹੀਂ ਪਾਉਣਾ ਚਾਹੁੰਦਾ ਸੀ ਪੁਲਿਸ ਨੇ ਕਰਤਾ ਲਿਖਿਆ ਮੈਂ ਤੁਹਾਨੂੰ ਇਹਨਾਂ ਗੱਲਾਂ ਨੂੰ ਕਿਹਾ ਨਹੀਂ ਇਹਨੂੰ ਕਹਿਣਾ ਪਿਆ ਤੁਹਾਡੇ 'ਤੇ ਬੋਝ ਨਹੀਂ ਬਣਿਆ ਮੈਂ ਤੁਹਾਡੇ 'ਤੇ ਔਰ ਕੀ ਕੀਤਾ ਉਹਨੇ ਪਰੰਤੂ ਸਭੋ ਕੁਝ ਚੱਲ ਲੈਂਦੇ ਹਾਂ ਤੁਸੀਂ ਨੇ ਵੀ ਮੇਰੇ ਲਈ ਕੁਛ ਕੀਤਾ ਅਤੇ ਮੈਂ ਲਿਖਿਆ ਮੈਂ ਚੱਲ ਲਿਆ ਇਹਦੀ ਤੁਸੀਂ ਇਹ ਜਿਹੜੀਆਂ ਗੱਲਾਂ ਬਾਅਦ 'ਚ ਲਿਖਿਆ ਪੌਲਸ ਨੇ ਪਹਿਲਾਂ ਕਿਉਂ ਲਿਖੀਆਂ ਔਰ ਪੜ੍ਹੇ ਕੀ ਲਿਖਿਆ ਹਾਂ ਭਈ ਅਸੀਂ ਮਸੀਹ ਦੀ ਖੁਸ਼ਖਬਰੀ ਵਿੱਚ ਕੋਈ ਅਟਕਾਓ ਨਾ ਪਾਈਏ ਕਿਤੇ ਇਹਦੇ ਲੈਣ ਦੇਣ ਕਰਕੇ ਕਿਤੇ ਵਿਸ਼ਵਾਸੀ ਟੁੱਟ ਨਾ ਜਾਵੇ ਕਿਤੇ ਇਹੋ ਜਿਹਾ ਵਕਤ ਦਾ ਪ੍ਰਚਾਰ ਨਹੀਂ ਕੀਤਾ ਕਿ ਤੁਹਾਡੇ ਮਨਾਂ 'ਚ ਆਜੇ ਯਾਰ ਕਿ ਪਾਸਟਰ ਤਾਂ ਪੌਲਸ ਤੋਂ ਤਾਂ ਹਮੇਸ਼ਾ ਮੰਗਦੇ ਹੀ ਰਹਿੰਦੇ ਮੈਂ ਪਰਮੇਸ਼ੁਰ ਦੀ ਸੇਵਾ ਵਿੱਚ ਆ ਕੇ ਇਹੋ ਜਿਹਾ ਕੋਈ ਸਿਸਟਮ ਨਹੀਂ ਚਲਾਇਆ ਜਿਹਦੇ ਕਰਕੇ ਤੁਸੀਂ ਕਹੋ ਯਾਰ ਇੱਥੋਂ ਤਾਂ ਪੈਸੇ ਮੰਗਦੇ ਮੈਂ ਨਹੀਂ ਜਾਣਾ ਕਿਤੇ ਤੁਹਾਡੀ ਆਤਮਾ ਮਰ ਜਾਏ ਇੱਦਾਂ ਲਿਖਿਆ ਔਰ ਫਿਰ ਕੀ ਤੁਸੀਂ ਇਹ ਨਹੀਂ ਜਾਣਦੇ ਤੁਸੀਂ ਇਹ ਨਹੀਂ ਜਾਣਦੇ ਭਈ ਜਿਹੜੇ ਧਰਮ ਦੀ ਸੇਵਾ ਕਰਦੇ ਹਨ ਮਿਸ਼ਨ ਦੀ ਨਹੀਂ ਪਹਾੜੇ ਦੀ ਨਹੀਂ ਇਹੋ ਜਿਹੇ ਸੇਵਕ ਨੂੰ ਸੁਣਨਾ ਜੇ ਸੁਣੋਗੇ ਪਹਿਲਾਂ ਪੁੱਛੋ ਕਿਸ ਨਾਲ ਕੰਮ ਕਰਦੇ ਸੀ ਉਹ ਕਹਿਣਗੇ ਅਸੀਂ ਕਿਸ ਤਰ੍ਹਾਂ ਨਹੀਂ ਕਰਦੇ ਇੱਕ ਔਰ ਝੂਠ ਬੋਲਦੇ ਮੈਂ ਵੇਖਿਆ ਝੂਠ ਬੋਲਦੇ ਕਹਿੰਦੇ ਕਿਸ ਤਰ੍ਹਾਂ ਨਹੀਂ ਕਰਦੇ ਸਸਤਾ ਹਾਂ ਸਸਤਾ ਤੋਂ ਇਸ ਲਈ ਕਰਦੇ ਹੈ ਕਿ ਫਿਰ ਕੋਈ ਮੁਸ਼ਕਲ ਆ ਜਾਂਦੀ ਨਾ ਇਸ ਲਈ ਹਮ ਉਹਨਾਂ ਕੇ ਸਾਥ ਕੰਮ ਕਰਨਾ ਉਹ ਜਿਹੜੀ ਵਿਚਲੀ ਗੱਲ ਉਹ ਕਿਹਨੂੰ ਦੱਸਦਾ ਕਿ ਮੈਂ ਇਸ ਕਰਕੇ ਕਰਦਾ ਕਿ ਮੈਂ ਪਹਾੜੇ 'ਤੇ ਲੱਗਾ ਹੋਇਆ ਫਿਰ ਇੱਕ ਔਰ ਪਾਪ ਹੁੰਦਾ ਜ਼ਬਾਨ ਦਾ ਪਾਪ ਹੁੰਦਾ ਝੂਠ ਹੁੰਦਾ ਮੇਰੇ ਭੈਣ ਭਰਾਓ ਇਹੋ ਜਿਹਾ ਸੇਵਕ ਤੇਰੇ ਲਈ ਆਸ਼ੀਸ਼ ਵੀ ਮੰਗੇਗਾ ਤੇਰੇ ਘਰ 'ਤੇ ਕਦੀ ਆਸ਼ੀਸ਼ ਨਹੀਂ ਹੈਗੀ ਠਹਿਰੇਗੀ ਨਹੀਂ ਤੇਰੇ ਘਰ 'ਤੇ ਇਹਦਾ ਲਿਖਿਆ ਔਰ ਕੀ ਲਿਖਿਆ ਉਹ ਹੈਕਲ ਦੇ ਪਦਾਰਥਾਂ ਵਿੱਚੋਂ ਹੀ ਖਾਂਦੇ ਹਨ ਇੱਧਰ ਸੁਣੀਏ ਬਾਈਬਲ ਦੀ ਗੱਲ ਬਾਈਬਲ ਜਿਹੜੇ ਹੈਕਲ ਦੀ ਸੇਵਾ ਕਰਦੇ ਉਹ ਹੈਕਲ ਦੇ ਪਦਾਰਥਾਂ ਵਿੱਚੋਂ ਮਿਸ਼ਨ ਤੋਂ ਨਹੀਂ ਮਿਸ਼ਨ ਤੋਂ ਨਹੀਂ ਕਿਸੇ ਸੰਸਥਾ ਦੇ ਨਹੀਂ ਉੱਥੋਂ ਹੀ ਖਾਣਗੇ ਔਰ ਕੀ ਲਿਖਿਆ ਅਤੇ ਜਿਹੜੇ ਜਗਵੇਦੀ ਦੀ ਸੇਵਾ ਕਰਦੇ ਹਨ ਜਿਹੜੇ ਜਗਵੇਦੀ ਦੀ ਸੇਵਾ ਕਰਦੇ ਹਨ ਉਹ ਜਗਵੇਦੀ ਤੋਂ ਹੀ ਸ਼ਾਂਦਾ ਲੈਂਦੇ ਹਨ ਉਹ ਜਗਵੇਦੀ ਤੋਂ ਹੀ ਖਾਣਗੇ ਔਰ ਕੀ ਲਿਖਿਆ ਇਸੇ ਪ੍ਰਕਾਰ ਪ੍ਰਭੂ ਨੇ ਖੁਸ਼ਖਬਰੀ ਦੇ ਪ੍ਰਚਾਰਕਾਂ ਲਈ ਇਸ ਕਰਕੇ ਪਰਮੇਸ਼ਵਰ ਨੇ ਖੁਸ਼ਖਬਰੀ ਦੇ ਸੇਵਕਾਂ ਨੂੰ ਇਹ ਥਾਪਿਆ ਹੈ ਇਹ ਥਾਪਿਆ ਭਈ ਉਹ ਖੁਸ਼ਖਬਰੀ ਤੋਂ ਹੀ ਗੁਜ਼ਾਰਾ ਕਰੇ ਉਹ ਖੁਸ਼ਖਬਰੀ ਤੋਂ ਹੀ ਗੁਜ਼ਾਰਾ ਇਹਨੂੰ ਇਮਾਨਦਾਰ ਕਹਿੰਦੇ ਹਨ ਇਹ ਵਿਸ਼ਵਾਸ ਵਿੱਚ ਖੜਾ ਰਹੇਗਾ ਵਿਅਕਤੀ ਆਪਣੇ ਖੁਦਾ ਨੂੰ ਦੇਖੇਗਾ ਅਤੇ ਖੁਦਾ ਆਪ ਵੀ ਵਿਸ਼ਵਾਸ 'ਚ ਚੱਲੇਗਾ ਅਤੇ ਜਿਹਨਾਂ ਨੂੰ ਜਿਹੜੇ ਖੁਦਾ ਨੇ ਉਹਨੂੰ ਸੌਂਪੇ ਹਨ ਉਹਨੂੰ ਵਿਸ਼ਵਾਸ ਦੀ ਭਾਸ਼ਾ ਸਿਖਾਏਗਾ ਸਿਖਾਏਗਾ ਕਿ ਵਿਸ਼ਵਾਸ ਨਾਲ ਚੱਲ ਜਿਸ ਖੁਦਾ ਨੇ ਮੈਨੂੰ ਅੱਜ ਤੱਕ ਸੰਭਾਲਿਆ ਵਿਸ਼ਵਾਸ 'ਚ ਦੁੱਖ ਆਏ ਮੁਸ਼ਕਲਾਂ ਆਈਆਂ ਪ੍ਰੋਬਲਮ ਆਈਆਂ ਮੈਂ ਪਿੱਛੇ ਨਹੀਂ ਹਟਿਆ ਸੁਣੀਏ ਪ੍ਰੋਬਲਮ ਆਈ ਆ ਮੈਨੂੰ ਵੀ ਜਿਹੜੇ ਸੇਵਕਾਂ 'ਚ ਨਵਾਂ ਨਵਾਂ ਆਇਆ ਬਾਈਬਲ ਕਹਿੰਦੀ ਸ਼ੇਰ ਦੇ ਬੱਚੇ ਭੁੱਖੇ ਰਹਿਣਗੇ ਉਹਦੇ ਤਾਲਬਾਂ ਨੂੰ ਕਿਸੇ ਗੱਲ ਦੀ ਕਮੀ ਪਰ ਆਈ
इस करके नहीं आई कि खुदा का वचन पूरा नहीं होया, इस करके आई तू खरा निकले। खुदा ने चंगी तरह मैनू ताया परखिया कि मैं उहदे पिछे चल सकदा कि नहीं चल सकदा। पर मेरे भैन भराओ तकलीफां बहुत आईयां, मैं पिछे नहीं हटिया, मैं पिछे नहीं मुड़िया, विश्वास की कुश्ती लड़दा गया, लड़दा गया, लड़दा गया। कई कई बारी पैदल पैसे नहीं सुनते, पैदल चलता सी, पैदल चल पाता सी, मनोगे? पैदल चल चल के प्रीचिंग कर ली, मैं गया, जाना पिया, औखे दिन कट्टे बहुत, पर एक फैसला कर लिया कि पिछे नहीं जाना। बस बाइबल की एक आयत आ, जिहड़ा हाल दे उत्ते हाथ रख के पछाण वेखदा वो मेरे योग। नोट कर लो, जे तुसी भी पछाण जाओगे तो तुसी योग नहीं ठहरोगे, नरक की अग च चले जाओगे। ये गल मैनू चेते आ कि जिहड़ा पछाण देखदा वो मेरा चेला नहीं कदी हो सकता। मैं पिछे लौटन की एक दो वारी कोशिश की, फिर वापस आ गया। मैं कहा नहीं यार, दुख सहना प्रभु विच रह के मैं सीखिया। चंगी तरह मैं खुदा ने जेले परख लिता, ता लिता, तो मेरे दिन की कर दते, बहाल कर दते। एक टुटे हुए कमरे में मैं रहिंदा रहा, जिसे छत के बाले भी गिरन वाले से। उत्थे मैं 2 साल कट्टे अपनी लाइफ च, 2 साल कट्टे। मैं अपने दिन कभी नहीं भुलना, और मौत खुदा मौत तक मैं वफादार रखे कि जिंदगी कभी घमंड ना आए। आप फुदरा ना हो जमा, वो दिन मैं चेते रहते कि मैं कितों निकल के आया। वो साड़ा एक भाई हमेशा देखने आता रहा मैं कि कितने बाले डिगते नहीं गए, मीह पैना तो बाद हटना, तो फिर भाजी ने आ जाना देखना यार बाले ठीक आ। मैं तो दसना चाहना प्रभु दे विच मसीह दे विच ईमानदारी की है। मेरी वाइफ बैठी आ, इन्ने अचार विचों तेल कढ के तड़का लाया खादा है कि खुदा नूं नहीं पता सी कि यार इहदे घर दा हालात है, पर खुदा मैनूं चों कढ रहा सी। पता क्यों? यकूब दा खत पूरा हो रहा सी, सोना अग तो बिना निखरदा नहीं, कोई सुनहरा पैदा ही नहीं होया बिना अग चों कढे सोने दा कुछ बना दे। सोना टालिया जांदा अग दे विच, फिर सांचे च आंदा, जिहो जिहा सांचा उहो जिहा जीवन बन के निकलेगा, ढलना पएगा, मैल लग कीती जांदी है। खुदा ने मैनूं चंगी तरह अग विचों दी कढ़िया, खरा निकलिया, विश्वास योग्य निकलिया, इस लायक बनाया तो तुहाडे सामने खड़ा है। बैक नहीं गया, पिछे नहीं गया, नहीं तो खुदा ने मैनूं लाइन फेर देनी सी। जे मैं नहीं गया पिछे, अज तक ईमान की कुश्ती लड़ी, तो किन्ने हज़ारां लोग इस सेवका द्वारा छुए गए तो चंगे किए गए, किन्ने परिवार टुटते टुटते फिर द्वारा स्टैंड हो गए इस सेवका। एक दी कुरबानी दे द्वारा इन्निया जिंदगियां, तुसी नहीं बल्कि हरियाणे तक और कई इलाकों जिथे मैं प्रचार किया, लोगों से जीवन आ गया। मेरी एक दी मुश्किल सहन दे नाल कई लोगों दी मुश्किलां सॉल्व हो गई। जे मैं पिछे मुड़ जांदा तो अज तुसी भी इत्थे नहीं। गाना अच्छा लगता मैनू वो वाला, मैं पिछे नहीं मुड़ना, मैं करना विश्वास, मैं पिछे नहीं हटना, मैं करना विश्वास, जो विश्वास कर देने ओ बन यसुदे दा, मैं पिछे नहीं हटना, मैं करना विश्वास, जो विश्वास कर देने ओ बन यसु देखा, मैं पिछे नहीं हटना, मैं करना विश्वास। जिहड़े पिछे नहीं हटदे वो बन जाते ने खास। अगर खास बनने परमेश्वर की संतान खास होंगी है। हाँ जी, इंग्लिश इदा लिखिया
ਇਹਦਾ ਲਿਖਿਆ ਇੰਗਲਿਸ਼ 'ਚ ਪਿਊਪਲ ਕਰਕੇ ਸ਼ਬਦ ਆਇਆ। ਹਾਂਜੀ ਤੁਸੀਂ ਉਹਦੀ ਨਿੱਜੀ ਅਤੇ ਖਾਸ ਪਰ ਜਾਓ। ਇੰਗਲਿਸ਼ 'ਚ ਸਪੈਸ਼ਲ ਪਿਊਪਲ ਲਿਖਿਆ ਅਵਸਥਾ ਦੀ ਕਿਤਾਬ 'ਚ। ਇਹ ਉਹ ਲੋਕ ਸਪੈਸ਼ਲ ਪਿਊਪਲ ਆ ਜਿਹੜੇ ਪਿੱਛੇ ਨਹੀਂ ਹਟਦੇ। ਮੁਸ਼ਕਲਾਂ ਆਈਆਂ ਲੜੀਆਂ ਮੁਸ਼ਕਲਾਂ ਲੜ ਕੇ ਯੁੱਧ ਪਰ ਮੈਂ ਲੜਦਾ ਆਇਆ ਅਤੇ ਇੱਥੇ ਤੱਕ ਆ ਗਿਆ ਇੱਥੇ ਤੱਕ ਆਇਆ ਅਤੇ ਖੁਦਾ ਨੇ ਸਾਰੀਆਂ ਗੱਲਾਂ 'ਚ ਮੈਨੂੰ ਸਰਫਰਾਜ਼ ਕੀਤਾ। ਅਤੇ ਜੇ ਮੈਂ ਯੁੱਧ ਲੜਿਆ ਤਾਂ ਤੁਸੀਂ ਵੀ ਕੀ ਲੜਨਾ ਹੈ? ਲੜਾਈ ਆ ਪਾਪ ਦੇ ਨਾਲ ਸ਼ੈਤਾਨ ਨਾਲ, ਉਹਨੇ ਤੁਹਾਨੂੰ ਹਰਾਉਣਾ। ਅਤੇ ਖੁਦਾ ਤੋਂ ਪਿੱਛੇ ਹੋਇਆ ਤਾਂ ਹੈ ਨਹੀਂ, ਸਾਨੂੰ 5 ਹਫ਼ਤੇ ਹੋ ਗਏ, 10 ਹਫ਼ਤੇ ਹੋਇਆ ਤਾਂ ਹੈ ਨਹੀਂ। ਜਲਦੀ ਸ਼ੈਤਾਨ ਤੁਹਾਨੂੰ ਪ੍ਰੇਰ ਕੇ ਪਿੱਛੇ ਕਰ ਦੇਗਾ। ਉਹਨੂੰ ਕੋ ਕਰ ਦੇਗਾ ਖੁਦਾ ਦੀ ਪ੍ਰਤਿਗਿਆ ਹਾਂ ਅਤੇ ਅਮੀਨ ਵਿੱਚ ਕੀ ਹੋਵੇਗੀ? ਉਹਨੂੰ ਕਰਨਾ ਹੀ ਆ, ਇੱਕ ਵੀ ਬਿੰਦੂ ਟਲੇਗਾ ਨਹੀਂ, ਉਹ ਕਰੇਗਾ ਤੇਰੇ ਲਈ, ਇੱਕ ਵੀ ਲਾਈਨ ਟੁੱਟਣ ਵਾਲੀ ਨਹੀਂ। ਇਸ ਕਰਕੇ ਪੌਲਸ ਦੂਲੇ ਪੱਤਰ 'ਚ ਲਿਖਿਆ, ਸਿਖਾਇਆ ਚਰਚ ਨੂੰ ਜਿਹੜੇ ਬੇਦੀ ਦੀ ਸੇਵਾ ਕਰਦੇ ਹਨ ਉਹ ਬੇਦੀ ਤੋਂ ਹੀ ਆਪਣਾ ਗੁਜ਼ਾਰਾ ਕੀਤਾ ਕਰਦੇ ਹਨ। ਔਰ ਕੀ ਲਿਖਿਆ ਪੜ੍ਹੀਏ, ਪਰ ਮੈਂ ਇਹਨਾਂ ਰੀਤਾਂ ਵਿੱਚੋਂ ਕਿਸੇ ਨੂੰ ਵਰਤਿਆ ਨਹੀਂ, ਮੈਂ ਕਿਸੇ ਵੀ ਰੀਤ ਨੂੰ ਅਪਣਾਇਆ ਨਹੀਂ, ਅਤੇ ਮੈਂ ਇਸ ਇਹ ਗੱਲਾਂ ਇਸ ਕਰਕੇ ਨਹੀਂ ਲਿਖੀਆਂ ਹਾਂ ਜੋ ਮੇਰੇ ਲਈ ਇਉਂ ਹੋਵੇ, ਹਾਂ ਕਿਉਂ ਜੋ ਮੇਰੇ ਲਈ ਇਸ ਨਾਲੋਂ ਮਰਨਾ ਹੀ ਚੰਗਾ ਹੈ, ਔਰ ਜੋ ਮੇਰੇ ਇਸ ਅਭਿਮਾਨ ਨੂੰ ਕੋਈ ਅਵਿਰਥਾ ਕਰੇ, ਔਰ ਭਾਵੇਂ ਮੈਂ ਖੁਸ਼ਖਬਰੀ ਸੁਣਾਵਾਂ ਤਾਂ ਵੀ ਮੇਰਾ ਕੋਈ ਅਭਿਮਾਨ ਨਹੀਂ। ਜੇ ਮੈਂ ਪ੍ਰਚਾਰ ਕਰਦੇ ਕੋਈ ਅਭਿਮਾਨ ਨਹੀਂ ਆ, ਜੇ ਹੀਲਿੰਗ ਹੁੰਦੀ ਕੋਈ ਕਮਾਂਡ ਵਾਲੀ ਗੱਲ ਨਹੀਂ ਆ, ਔਰ ਇਸ ਕਰਕੇ ਜੋ ਇਹ ਤਾਂ ਮੇਰੇ ਲਈ ਅਵਸ ਹੈ। ਇਹ ਮੇਰੇ ਲਈ ਅਵਸ਼ੀ ਗੱਲ ਆ ਕਿ ਮੈਂ ਤਾਂ ਪ੍ਰਚਾਰ ਕਰਾਂ। ਮੇਰੇ ਭੈਣ ਭਰਾ ਸਹੀ ਸੰਤ ਸਹੀ ਖੁਦਾ ਦਾ ਦਾਸ ਪੌਲਸ ਰਸੂਲ ਜਿਹਦੀਆਂ 13-14 ਪੱਤਰੀਆਂ ਦੇ ਵਿੱਚ ਜ਼ਿਕਰ ਆਇਆ ਬਾਈਬਲ ਵਿੱਚ, ਇਹਨੇ ਸਹੀ ਤਾਲੀਮ ਦਿੱਤੀ ਅਤੇ ਕਲੀਸਿਆਵਾਂ ਨੂੰ ਉਹਨਾਂ ਕੋਲ ਜਾਂਦਾ ਰਿਹਾ ਅਲੱਗ ਅਲੱਗ ਚਰਚਾਂ 'ਚ, ਇੱਕ ਗੱਲ ਕਹਿੰਦੀ ਮੈਨੂੰ ਹਰੇਕ ਕਲੀਸਿਆ ਦੀ ਚਿੰਤਾ ਕੀ ਕਰਦੀ ਆ, ਸਤਾਉਂਦੀ ਆ, ਤਾਂ ਕਿ ਚਰਚ ਕੀ ਹੋਣ, ਸਿੱਧ ਅਤੇ ਕਾਮਲਤਾ ਵੱਲ ਜਾਣ ਅਤੇ ਪਿੱਛੇ ਨਾ ਮੁੜਨ, ਕਿਉਂਕਿ ਜਿਹੜੇ ਪਿੱਛੇ ਚੱਲ ਜਾਂਦੇ ਸਰੇਲਿਆਂ ਵਾਂਗੂ ਉਹ ਨਾਸ ਹੋ ਜਾਂਦੇ ਆ। ਤਦੀ ਇਬਰਾਨੀਆਂ ਦੇ ਖਾਚੇ ਗੱਲ ਲਿਖਿਆ ਸੀ, ਹਮ ਉਨਮੇ ਸੇ ਨਹੀਂ ਜੋ ਪਿੱਛੇ ਹਟਕਰ ਨਾਸ ਹੋ ਜਾਂਦੇ ਹੈ, ਹਮ ਉਨਮੇ ਸੇ ਹੈ ਜੋ ਅੱਗੇ ਬੜ੍ਹ ਕਰ ਉਸਕੇ ਰਾਜੇ ਕੋ ਪ੍ਰਾਪਤ ਕਰਦੇ ਹੈ, ਉਹਦੀ ਆਸ਼ੀਸ਼ ਨੂੰ ਪ੍ਰਾਪਤ ਕਰ। ਮੇਰੇ ਭੈਣ ਭਰਾਓ, ਅਸੀਂ ਉਹ ਸੇਵਕਾਂ ਕੋ ਕਲਾਮ ਕਦੀ ਨਹੀਂ ਸੁਣਨਾ ਜਿਹੜੇ ਪਹਾੜੇ 'ਤੇ ਲੱਗੇ ਹੋਏ ਹਨ, ਉਹਦੇ ਕੋਲ ਸੁਣੀਏ ਜਿਹਦੀਆਂ ਇਮਾਮ ਦੀਆਂ ਅੱਖਾਂ ਆਪਣੇ ਖੁਦਾ ਨੂੰ ਕੀ ਕਰਦੇ ਰਹਿੰਦੀਆਂ ਤੱਕਦੇ। ਇਹ ਬਾਈਬਲ ਦੀ ਗੱਲ ਹੈ। ਤਦੀ ਇਬਰਾਨੀਆਂ ਦੇ ਖਾਤ ਵਿੱਚ ਗੱਲ ਆਪਣੇ ਕਾਮਲ ਕਰਨ ਵਾਲੇ ਯਸਮ ਤੁਸੀਂ ਕੀ ਕਰਦੇ ਰਹੋ, ਤੱਕਦੇ ਰਹੋ। ਸ਼ੇਰ ਦਾ ਬੱਚਾ ਭੁੱਖਾ ਰਹੇਗਾ, ਉਹਨੂੰ ਕਮੀ ਆਏਗੀ, ਉਹਦੇ ਤਾਲਬਾਂ ਨੂੰ ਕਦੀ ਵੀ ਕੋਈ ਕਮੀ ਨਹੀਂ ਆਏਗੀ। ਇਸ ਕਰਕੇ ਮੇਰੇ ਭੈਣ ਭਰਾਓ, ਇਹ ਮੇਰਾ ਜੋ ਮੈਸੇਜ ਮੈਂ ਤੁਹਾਨੂੰ ਇਸ ਕਰਕੇ ਸਿਖਾ ਰਿਹਾ, ਇਸ ਕਰਕੇ ਦੱਸ ਰਿਹਾ ਹਾਂ ਕਿ ਆਪਣੀ ਤਾਲੀਮ 'ਤੇ ਮਜ਼ਬੂਤ ਹੋਈਏ। ਤੁਹਾਨੂੰ ਕੋਈ ਬਾਈਬਲ ਦੀ ਗੱਲ ਨਹੀਂ ਸਮਝ ਆਉਂਦੀ, ਫੋਨ ਕਰੀਏ, ਜੇ ਨਹੀਂ ਲੱਗਦਾ ਤਾਂ ਤੁਸੀਂ ਇੱਥੇ ਆ ਜਾਈਏ ਚਰਚ ਸਿਚਰਵਾਰ। ਮੈਂ ਸਾਰਾ ਦਿਨ ਉਹਦਾ ਤਾਂ ਰਹਿਣਾ ਹੀ, ਮੈਂ ਚਰਚਾਂ ਸੈਟਰਡੇ ਆ ਸਹੀ, ਇੱਥੇ ਸੈਟਰਡੇ ਆ ਕੇ ਸਵਾਲ ਕਰ ਲਈਏ ਮੇਰਾ ਕੋਈ ਬਾਈਬਲ ਦਾ ਕੀ ਸਾਨੂੰ ਦੱਸੀਏ, ਤਾਂ ਕਿ ਤੈਨੂੰ ਔਰ ਜਗ੍ਹਾ ਕਿਤੇ ਘੁੰਮਣਾ ਨਾ ਪਵੇ, ਕਿਤੇ ਤੁਹਾਡੀ ਚੰਗਿਆਈ ਰੁਕੀ ਪਈ ਆ। ਸੈਚਰਡੇ ਚਰਚੇ ਸਾਡਾ ਦੁਆ 'ਚ ਬੈਠੀਏ, ਖੁਦਾ ਵੀ ਤੇਰਾ ਮਸਲਾ ਸੋਲਵ ਕਰ ਦੇਗਾ। ਇਸ ਕਰਕੇ ਮੇਰੇ ਭੈਣ ਭਰਾਓ, ਅਸੀਂ ਪਹਾੜੇ ਵਾਲੇ ਜਾਜਕ ਕੋ ਨਹੀਂ, ਅਸੀਂ ਉਸ ਖੁਦਾ ਦੇ ਖਾਦਮ ਕੋ ਕਲਾਮ ਸੁਣਨਾ ਜਿਹੜਾ ਆਪਣੇ ਖੁਦਾ ਨੂੰ ਕੀ ਕਰਦਾ ਹੈ, ਨਿਹਾਰਦਾ ਦੇਖਦਾ ਹੁੰਦਾ। ਆਪਣੀਆਂ ਅੱਖਾਂ ਤੁਹਾਡੇ ਇਸ ਭਰਾ ਨੇ, ਤੁਹਾਡੇ ਵੱਡੇ ਵੀਰ ਨੇ ਆਪਣੀਆਂ ਅੱਖਾਂ ਅੱਜ ਤੱਕ 33 ਸਾਲਾਂ ਵੱਲ, 33-34 ਸਾਲ ਹੋ ਗਏ, ਖੁਦਾ ਨੂੰ ਦੇਖਦੀਆਂ ਪਈਆਂ ਹਨ। ਅਤੇ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਜੇ ਉਹ ਕੁਛ ਮਾਂ ਖਾਂਦੀ ਆ, ਪਿਛਲੀ ਵਾਰੀ ਗੱਲ ਕਹੀ ਸੀ, ਬੱਚੇ ਨੂੰ ਉਹੀ ਲੱਗਦਾ। ਇਹ ਐਕਸਪੀਰੀਅੰਸ ਦੀ ਗੱਲ ਆ, ਜੋ ਕੁਛ ਮਾਂ ਖਾਂਦੀ ਉਹ ਬੱਚੇ ਨੂੰ ਚਲਾ ਜਾਂਦਾ, ਉਹਦੇ ਮਗਰਬ 'ਚ ਜੋ ਕੁਛ ਪੜ ਰਿਹਾ ਉਹ ਬੱਚੇ ਨੂੰ ਪਹੁੰਚਦਾ। ਜਿਹੜੇ ਬੱਚਾ ਪੈਦਾ ਹੁੰਦਾ ਮਾਂ ਦੇ ਸੱਤਨ ਤੋਂ ਦੁੱਧ ਪੀਂਦਾ, ਜਿਹੜੇ ਬਾਈਬਲ ਕੀ ਕਹਿੰਦੀ ਉਹਦਾ ਅਸਰ, ਉਹਨੇ ਕੀ ਖਾਧਾ ਹੋਇਆ ਉਹਦਾ ਅਸਰ ਉਹਦੇ ਦੁੱਧ ਵਿੱਚ ਆ।
तो जो कुछ तेरे पास्टर तेन सिखा रहा है वह असर तेरे से भी होना जरूरी है। जे मैं इमान ना अज तक विश्वास ना चलता आ रहा तो तू सिखा रहा विश्वास ना दुआ करिए दुआ कर तुम जी चीज़ मंगते हो उस तो बाद कहना परमेश्वर तू मैं देती है चीज़ हद चक वह धन्यवाद करिए देखोगे वो चीज़ तेरे घर च कुछ दिन बाद मौजूद होगी। ये मैं विश्वास दल्ला तो कर रहा जेड़े चीज़ तुम दुआ की प्रभु एक घर से मेरे चीज़ मैं लौड़ आ जल्द दुआ ताड़ी खत्म हो जाए मैं सच्ची कहना विश्वास ना धन्यवाद करिए प्रभु तू देती उस कद दुआ नहीं करनी जे तेन कभी चेते आए उस गल फिर कहना प्रभु धन्यवाद वो चीज़ आ चुकी। ये गल मैं डॉक्टर पाल जोंगी जी की किताब तो सीखी वो चीज़ आ चुकी तुम जिस चीज़ को प्राप्त कर रहे हो अपने घर से लेना चाहते हो उस दुआ करके अपने विचार या दर्शन लिख के बन के छड़ दिए ये खुदा ने देती है। दुआ करते रहिए मैं तुम 100% करना तुम गवाही देने इतने आओगे तो तुम्हारी गवाही बहुत ज्यादा मौजूद करेगी वो दुआ भी बदल जाएगी तेरी तेरी टेस्टमनी सुन। मेरे भैन भराओ मैं चाहना हाँ मैं वो चीज़ा खाना जिहड़ियां तुहाड़े तक चलिया जा क्योंकि मैं तुहाड़ी आत्मिक माँ हाँ जो कुछ मेरा विश्वास बोलेगा वो ही तेरे अंदर आ जाएगा। तुसी देखते ना भैन जी श्रीलंका वाली इतने दुआ करते ने देख लिया है ना पहले नहीं सी जब चर्चा जुड़ी है अधिकार ना प्रेर करती है सोनू ने देखा अधिकार ना प्रेर करता इतने जिन्हें लोग भी कह रही मैं देखा जिन्हें अंदर विश्वास आ गया होया वो ये नहीं कहते बहुत गल नहीं करते विश्वास आ करते निकल यीशु से नाच बस दूसरी गल कोई तो जेडे चर्चे रहनगे वह जहो जहा तुहाड़ी माँ है उदा का अधिकार तुसी देना सीख जाओ लोगों को तो जिदा की मैनू खुदा इस्तेमाल करता उस तो ज़्यादा खुदा तुहानू इस्तेमाल करे ये 100% मैं कह रहा मैं जलसे नहीं किसी तो पर बाइबल के मुताबिक दुआ करे बाइबल के मुताबिक प्रचार करे बाइबल के मुताबिक चले मैं आनंद कि कलाम के मुताबिक कर रहा है बाइबल कर रहा है तो मेरे अंदरों भी आहें भर भर के तेरे लिए दुआ निकले प्रभु ये कलाम के मुताबिक कर रहा है ये मेरा यही ना तो बाइबल च लिखा है बच्चियो मेरे आनंद नूं की करो पूरा करो परमेश्वर तुहानूं अज वचन तो सुने ते पढ़े जांदे